जस टीवी देख रहे हो तुसीं, मैं केपी सिंह टू द पॉइंट में तुहाडा सब का स्वागत करता है। खेती कानून बनाम सोध बिल, ये चर्चा दिनों दिन वड्डी होंदी जा रही है क्योंकि दिनों दिन इहदे विच कुछ ना कुछ नवा निकल के सामने आ रहा है। पहला जदों खेती कानून आए थे उस तो पहला ऑर्डीनेंस आए थे, उस से वक्री बहस होंदी रही, जदों ये कानून का रूप धारण करके उस पर वक्री बहस हुई, फिर जदों सोध बिल पंजाब विधानसभा में आके इस पर एक रोज़ नवी बहस शुरू हो रही है क्योंकि जिहड़े सोध बिलों के नुकते है कि उन्होंने कुछ चीज़ें निकल के सामने आ रही हैं जिन्हां ते चर्चा करनी बनती है। पर इस सब दे विचाले किसान जथेबंदियां की सोचदियां पईआं, उन्हां दा सवाल है जिहड़ा दब के रह रहा है, पर उस सवाल नूं असीं दबण नहीं देवांगे, उस सवाल ते बहस होनी चाहीदी है। पर इस सवाल ते बहस दे नाल नाल यह बहस जरूर होनी चाहीदी है कि सियासी धिरां ते जिहड़ा आम कंज्यूमर हैगा जां किसान हैगा, इन्हां नूं हासिल की होवेगा इस सारी लड़ाई ते। साडा सवाल यही होवेगा, खेती कानून बनाम सोध बिल कौन की खटेगा। वड़ा सवाल इको पूछा जाएगा इस डिबेट में, वड़ा सवाल असं यह पूछांगे केंद्र के खेती कानून खिलाफ पंजाब के सोध बिलों का असल टारगेट की, असल निशाना की है, इस समझना जरूरी है। इस सवाल से बहस करांगे, पैनल साडा मौजूद हैगा, चर्चा करांगे, बहस नहीं करांगे। डॉक्टर ज्ञान सिंह एग्रो इकोनॉमिस्ट ने लगातार इन मुद्दों पर बोलते आए हैं, तो इन बारे मैं ज़्यादा विस्तार के दसने की जरूरत नहीं हैगी। डॉक्टर ज्ञान सिंह सर बहुत स्वागत है सर तुहाडा। शुक्रिया जी। जगमोहन सिंह बी के यू डकौंदा के प्रमुख लीडर ने, तो ये उन्होंने आगुओं में शामिल है जिहड़े केंद्र तक मीटिंगा करके आए हैं, तो जिहड़ा ये फैसला हुंदा सारा इत्थे किसान अंदोलन का उसके प्रमुख हिस्सेदार ने जगमोहन सिंह हरी बी के यू डकौंदा तो ने, इस करके उन्होंने सदा। जगमोहन सिंह जी, तुसी अपने कीमती समय विचों वक्त कढ़िया, तुहाडा बहुत धन्यवाद है। धन्यवाद जी, तुसी भी आपदे चैनल ते सानू गल करन दा मौका दित्ता। चलो शुक्रिया जी। अरजीव गुदारा स्वराज इंडिया के हरियाणा के इंचार्ज है, इन्हों इस करके सद्या क्योंकि जो पंजाब दे विच सोध बिल ये पास होंगे तो उस तो बाद इन्हों की धिर हैगी स्वराज इंडिया, वो किस तरीके टिप्पणी करती है, किस तरीके सोचती है, ये हरियाणा के इंचार्ज है राजीव गुदारा, खुद कानूनी नुकतों चंगी तरह समझते हैं, वकील भी है कि नाल तो योगिंद्र यादव हरी जो कोई दलील पेश करते हैं तो राजीव गुदारा उसको किस तरीके परिभाषित करते हैं वो इन्हों तो जरूर असं समझना, इसलिए इन्होंने सद। राजीव गुदारा सर तुहाडा भी बहुत स्वागत है सर। सब तो पहला सवाल जगमोहन सिंह जी तुहानू करना चाहुंदा। जगमोहन सिंह जी सर मेरा बड़ा तुसीं इह मान के चलियो कि मैं तुहानू उह सवाल करने आ जिहड़े कि छोटे छोटे बच्चे गलियां च पुछदे पए आ, मैं उन्हां सवालां दी गल करनी है। जगमोहन सिंह जी तुसीं इहनां जिहड़े सोध बिल कैप्टन अमरिंदर सिंह लैके आए आ पंजाब विधानसभा विच, उन्हां सोध बिलां ते तुहाडे इक लीडर ने कहा सीगा चाहे टुट्टे भज्जे बिल हैगे आ असीं उन्हां ते चर्चा करनी, इक वक्खरा विशा पर साडे किसानी अंदोलन नूं बल मिलिया। सर यही स्टैंड है, बिल टुट्टे भज्जे है। जगमोहन सिंह जी ने बिल का वकील साहब बैठे ज्यादा दसणगे, इहदा बिलां च ऊंटियां तां जरूर हैगियां ने, टुट्टे भज्जे नहीं कहांगे, टुट्टे भज्जे शब्द नहीं कहांगे, ऊंटियां हैगियां ने बिलां विच जी। अच्छा जगमोहन सिंह जी, ऊंटियां बारे अज चर्चा करना चाहुंदे आ तुसीं जां नहीं? नहीं कर सकदे जिन्नियां कई ऊंटियां नोट कीतियां ने। हां जगमोहन सिंह जी की ऊंटियां थोड़े दस दो, जिवें कि मतलब एक ऊंटाई है भी MSP की गल करदे आ, रेफरेंस के तौर पर दो ही क्रॉप्स की गल की आ, जो कि असी मतलब किसान तो पहला इंसान आ, सानू मतलब फसली चक्कर तो निकलना चाहिए, फसली विभिन्नता से असी बहुत ज्यादा पैरोकार है, पर सानू जी कणक के झोने तो आमदन होंगी उन्नी आमदन वाली कोई MSP दूसरिया फसलों की मिले, ये केंद्र राज सरकार मौके मौके दारी रकम सरकार ऐलान कर दी रही ने, कुछ प्लैन भी बनाई रही ने, पर एदा बिलों के कित कोई है नहीं, बूस्ट करना है नहीं गा। ठीक नंबर दो तो जी एक इन्होंने इंडियन गदारा साहब जवाब दफ्तर ने प्रोसीजर कोर्ट के की है, जे मतलब एक इस तरह की गल की अभी सर सट्टू राम वगू खेती के संबंध कानून बना जा रहा, जोड़ा कि इन्हों पहला चोन मैनीफेस्टो के मतलब एक इन्होंने की 2.5 एकड़ तक, उस बिल्कुल साड़ी सहमति नहीं, क्योंकि असं कहते हैं भी 7.5 एकड़ तक का साड़ी जथेबंदी दे आ, पर कई सारा ज्वाइंटली 10 एकड़ तक का बन जाता है, और इन्हों का लाने से करजा कुरकी मतलब खत्म होगी, करजा कुरकी खत्म होगी तो फसलों के वाजब भाव हर हालत मिलने, पर तिना के कोई गल भी पूरी नहीं हुई, करजे जो माफी का काम किया सिर्फ क्रॉप लोड किया, कोपर सैटिया का किया, 5 एकड़ तक, पर इन्होंने
ਮੰਨ ਲਿਆ ਸੀ 5 ਏਕੜ ਤੱਕ ਪਰ ਹੁਣ ਤਾਂ ਕੁਰਕੀ ਦੀ ਗੱਲ ਆਈ ਉਹ 2.5 ਏਕੜ ਦਾ ਕੈਪ ਲਾਤਾ ਇਹਦੇ ਨਾਲ ਸਾਨੂੰ ਸਖਤ ਇਤਰਾਜ ਆ 5 ਏਕੜ ਦਾ ਇਹਨਾਂ ਨੂੰ ਮੋਰਲੀ ਉਹ ਡਿਊਟੀ ਬਣਦੀ ਸੀ 5 ਏਕੜ ਤੱਕ ਜਾਂਦੀ ਠੀਕ ਇੱਕ ਉਹ ਅਸੀਂ ਹੁਣ ਤਾਂ ਹੀ ਦੇਖਦੇ ਹਾਂ ਜੀ ਅੱਛਾ ਇੱਕ ਜਗਮੋਹਨ ਸਿੰਘ ਜੀ ਏ ਪੀ ਐਮ ਸੀ ਐਕਟ ਹੈ ਜਿਹੜਾ ਉਹਦੇ ਵਿੱਚ ਪਹਿਲਾਂ ਵੀ ਸੋਧਾਂ ਹੋਈਆਂ ਤੁਸੀਂ ਉਹਦੇ ਵਿੱਚ ਹੋਰ ਸੁਧਾਰ ਦੀ ਮੰਗ ਕਰਦੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ ਸੂਬੇ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਏ ਪੀ ਐਮ ਸੀ ਐਕਟ ਉਹਦੇ ਵਿੱਚ ਸੋਧਾ ਹੋ ਜਾਂਦੀਆਂ ਅਤੇ ਤੁਹਾਨੂੰ ਹੋਰ ਬੈਨੀਫਿਟ ਹੋ ਜਾਂਦੇ ਪੰਜਾਬ ਸਰਕਾਰ ਇਹ ਕਰ ਸਕਦੀ ਸੀ ਕਰਦੇ ਜੀ ਅਸੀਂ ਸਾਨੂੰ ਲੱਗਦਾ ਕਿ ਜਿਹੜੀਆਂ ਮਤਲਬ ਪੰਜਾਬ ਬਾਦਲ ਵੇਲੇ ਵੀ ਅਤੇ ਕੈਪਟਨ ਅਮਰਿੰਦਰ ਦੀ ਮੌਜੂਦਾ ਸਰਕਾਰ 17 'ਚ ਵੀ 15 'ਚ ਵੀ ਕੁਝ ਅਮੈਂਡਮੈਂਟ ਇਹੋ ਜਿਹੀਆਂ ਕੀਤੀਆਂ ਨੇ ਜਿਹੜਾ ਪ੍ਰਾਈਵੇਟਾਈਜੇਸ਼ਨ ਨੂੰ ਇਹਨਾਂ ਨੇ ਖੁੱਲ੍ਹ ਦਿੱਤੀ ਆ ਅਜੇ ਕਿ ਜਿਸ ਤਰ੍ਹਾਂ ਦੇ ਮੋਦੀ ਨੇ ਮਤਲਬ ਫਟਾਫਟ ਵੱਡੀ ਸਾਰੀ ਪਲੇਟ 'ਚ ਪਰੌਂਠਾ ਬਣਾ ਕੇ ਅਤੇ ਉਹਦੇ 'ਤੇ ਮੱਖਣ ਲਵਾਇਆ ਰਾਸ਼ਟਰਪਤੀ ਨੂੰ ਉਹੋ ਜਿਹੀਆਂ ਨਹੀਂ ਆ ਉਹਦੇ ਫਿਰ ਵੀ ਕੁਛ ਰੈਗੂਲੇਸ਼ਨ ਹੈਗੀ ਆ ਟੈਕਸ ਪੰਜਾਬ ਦੇ ਰਕਸ ਕਰਨਾ ਪਰ ਅਸੀਂ ਉਹਨਾਂ ਦਾ ਸਖ਼ਤ ਵਿਰੋਧ ਕਰਦੇ ਟੋਟਲ ਇਹ ਪਬਲਿਕ ਸੈਕਟਰ 'ਚ ਹੀ ਖਰੀਦ ਫਰੋਖਤ ਹੋਣੀ ਚਾਹੀਦੀ ਮੰਡੀ ਦਾ ਪਲਾਨ ਟੋਟਲ ਪਬਲਿਕ ਸੈਕਟਰ ਹੋਣਾ ਚਾਹੀਦਾ ਠੀਕ ਹੈ ਜਗਮੋਹਨ ਸਿੰਘ ਜੀ ਮੈਂ ਵਾਪਸ ਆਊਂਗਾ ਤੁਹਾਡੇ ਕੋਲ ਮੈਂ ਹੋਰ ਸਵਾਲ ਵੀ ਲੈਣੇ ਅਰਜੀ ਗੁਦਾਰਾ ਜੀ ਮੈਂ ਜੋਗਿੰਦਰ ਯਾਦਵ ਹਰਾਂ ਨੂੰ ਸੁਣਿਆ ਸਰ ਅਤੇ ਮੈਂ ਚਾਹੁੰਦਾ ਕਿ ਜੋਗਿੰਦਰ ਯਾਦਵ ਹਰਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹ ਤੁਸੀਂ ਆਪਦੀ ਆਪਦੇ ਤਰੀਕੇ ਦੱਸ ਸਕੋ ਤਾਂ ਬਿਹਤਰ ਜੋਗਿੰਦਰ ਯਾਦਵ ਹਰੀ ਇੱਕ ਗੱਲ ਤਾਂ ਕਹਿੰਦੇ ਆ ਕਿ ਸੰਘੀ ਢਾਂਚੇ ਦੀ ਮਜ਼ਬੂਤੀ ਵੱਲ ਜਿਹੜਾ ਕਦਮ ਉੱਠਿਆ ਕਿਸਾਨੀ ਅੰਦੋਲਨ ਜਿਹੜਾ ਦਬਾਅ ਹੈ ਉਸ ਦੇ ਲਈ ਪੰਜਾਬ ਦੇ ਕਿਸਾਨਾਂ ਨੂੰ ਵਧਾਈ ਦਿੰਦੇ ਪਏ ਆ ਉਹ ਨਾਲ ਉਹ ਕਹਿੰਦੇ ਆ ਕਿ ਫੈਡਰਲਿਜ਼ਮ ਦਾ ਮੁੱਦਾ ਜਿਹੜਾ ਉਹ ਹੋਰ ਜ਼ੋਰ ਸ਼ੋਰ ਨਾਲ ਉੱਠੇਗਾ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਨਾਲ ਚਲਾਕੀ ਕੀਤੀ ਸਰ ਚਲਾਕੀ ਕੀ ਕੀਤੀ ਹੈ ਪਹਿਲਾਂ ਉਹ ਸਮਝ ਲਵਾਂ ਮੈਂ ਤੁਹਾਡੇ ਤੋਂ ਗੁਦਾਰਾ ਸਾਹਿਬ ਸਰ ਇੱਕ ਗੱਲ ਤਾਂ ਬਿਲਕੁਲ ਠੀਕ ਹੈ ਕਿ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇ ਆਪਸ ਦੇ ਵਿੱਚ ਮਿਲ ਕੇ ਜਿਹੜੀ ਤੇਜ਼ੀ ਨਾਲ ਆਵਾਜ਼ ਉਠਾਈ ਜਿੰਨੀ ਮਜ਼ਬੂਤੀ ਨਾਲ ਆਵਾਜ਼ ਉਠਾਈ ਸਰਕਾਰ ਨੂੰ ਉਹਦੇ ਮੁਤਾਬਿਕ ਸੈਸ਼ਨ ਬੁਲਾਉਣਾ ਪਿਆ ਸਰਕਾਰ ਨੂੰ ਉਹ ਗੱਲ ਸੁਣਨੀ ਪਈ ਅੱਜ ਮੋਦੀ ਸਰਕਾਰ ਆਉਣ ਤੋਂ ਬਾਅਦ ਤੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦੀ ਸਰਕਾਰਾਂ ਨੇ ਇਹ ਸਭ ਤੋਂ ਪਹਿਲੀ ਲੜਾਈ ਹੈ ਕਿ ਸਰਕਾਰਾਂ ਜਨਤਾ ਦੀ ਗੱਲ ਸੁਣਨਗੀਆਂ ਕਿ ਨਹੀਂ ਸੁਣਨਗੀਆਂ ਪੰਜਾਬ ਦੇ ਕਿਸਾਨਾਂ ਨੂੰ ਸੈਲਿਊਟ ਕਿ ਉਹਨਾਂ ਨੇ ਉਹ ਗੱਲ ਸੁਣਾਉਣ ਦੀ ਹਿੰਮਤ ਰੱਖੀ ਤੇ ਸੁਣਾ ਦਿੱਤੀ ਹੁਣ ਦੂਜੀ ਗੱਲ ਫੈਡਰਲਿਜ਼ਮ ਇਹ ਗੱਲ ਠੀਕ ਹੈ ਕਿ ਉਹਨਾਂ ਨੇ ਆਪਦੇ ਜਿਹੜਾ ਪ੍ਰੈਫੇਸ ਦਿੱਤਾ ਉਹਦੇ ਵਿੱਚ ਕਿਹਾ ਕਿ ਸਟੇਟ ਸਬਜੈਕਟ ਨੇ ਜਿਨ੍ਹਾਂ ਬਾਰੇ ਕਾਨੂੰਨ ਬਣੇ ਨੇ ਪਰ ਦੂਜੇ ਪਾਸੇ ਉਹਨਾਂ ਨੇ ਜਿਹੜੇ ਸੈਂਟਰ ਨੇ ਐਕਟ ਬਣਾਇਆ ਸੀ ਉਹਦੀ ਅਮੈਂਡਮੈਂਟ ਪੇਸ਼ ਕੀਤੀ ਹੈ ਉਹਨਾਂ ਨੇ ਕੋਈ ਸਟੇਟ ਐਕਟ ਸਟੇਟ ਲਿਸਟ ਦੇ ਵਿੱਚ ਇੰਡੀਪੈਂਡੈਂਟ ਐਕਟ ਨਹੀਂ ਬਣਾਇਆ ਬਲਕਿ ਉਸੇ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਹੈ ਉਹਦੀ ਇੱਕ ਇੰਟਰਪ੍ਰੀਟੇਸ਼ਨ ਹੈ ਕਿ ਇਸ ਕਰਕੇ ਉਹ ਮੰਨ ਰਹੇ ਨੇ ਕਿ ਸਭ ਵਰਤੀ ਕੰਕਰੈਂਟ ਲਿਸਟ ਦੇ ਵਿੱਚ ਸਹੀ ਹੈਗਾ ਇਸ ਕਰਕੇ ਜਿੰਨਾ ਉਹ ਫੈਡਰਲਿਜ਼ਮ ਦੀ ਗੱਲ ਲੈ ਕੇ ਗਏ ਸੀ ਉਹਨੂੰ ਵੀ ਥੋੜ੍ਹਾ ਆਰਗੂਮੈਂਟ ਦੇ ਸਤਰ ਤੇ ਬਹੁਤ ਉੱਚਾ ਲੈ ਕੇ ਗਏ ਨੇ ਸਰਕਾਰ ਕਾਨੂੰਨ ਲਿਆ ਕੇ ਤੇ ਆਪਦੇ ਪ੍ਰਸਤਾਵ ਪਾਸ ਕਰਕੇ ਪਰ ਐਟ ਦ ਸੇਮ ਟਾਈਮ ਉਹਨਾਂ ਨੇ ਉਸੇ ਨੂੰ ਅਮੈਂਡਮੈਂਟ ਕਰਕੇ ਉਹਨੂੰ ਸੰਵਰਤੀ ਸੂਚੀ ਮੰਨ ਵੀ ਲਿਆ ਜਿਸੇ ਕਰਕੇ ਆਰਟੀਕਲ 254 ਸਬ ਕਲੋਜ਼ 2 ਇੰਟਰੋਡਿਊਸ ਹੁੰਦਾ ਹੈ ਜਿਹੜੀ ਗੱਲ ਤੁਸੀਂ ਕਿਹਾ ਚਲਾਕੀ ਕੀਤੀ ਚਲਾਕੀ ਉਹਨਾਂ ਨੇ ਕੀਤੀ ਜੀ ਇੱਕ ਤਾਂ ਇਹਦੇ ਵਿੱਚ 23 ਫਸਲਾਂ ਦੀ ਬਜਾਏ ਸਿਰਫ 2 ਫਸਲਾਂ ਦੀ ਗੱਲ ਕੀਤੀ ਚੋਨਾ ਤੇ ਕਣਕ ਉਹਦੇ ਵਿੱਚ ਵੀ ਸੈਕਸ਼ਨ 4 ਦੇ ਵਿੱਚ ਇਹ ਕਹਿੰਦੇ ਨੇ ਕਿ ਕੋਈ ਵੀ ਸੇਲ ਪਰਚੇਜ਼ ਜਿਹੜੀ ਹੈ ਵੀਟ ਤੇ ਪੈਡੀ ਨੂੰ ਛੱਡ ਕੇ ਉਹ ਵੀਟ ਤੇ ਪੈਡੀ ਦੀ ਮਾਨੇ ਨਹੀਂ ਹੋਏਗੀ ਵੈਧ ਨਹੀਂ ਹੋਏਗੀ ਜੇ ਉਹ MSP ਤੋਂ ਥੱਲੇ ਹੁੰਦੀ ਹੈ ਦੂਜੇ ਪਾਸੇ ਬਹੁਤ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਗਿਆ ਜਿਹੜਾ ਸੈਕਸ਼ਨ 8 ਕਹਿੰਦਾ ਹੈ 8 ਸੈਕਸ਼ਨ ਦੇ ਵਿੱਚ ਇਹਨਾਂ ਨੇ ਕਿਹਾ ਤੇ ਪੋਸਟਰ ਛਪੇ ਨੇ ਕਿ ਜੇ MSP ਤੋਂ ਥੱਲੇ ਖਰੀਦ ਹੋਈ ਖਰੀਦੇ ਕਿਸੇ ਨੇ ਖਰੀਦ ਲਿਆ ਵਪਾਰੀ ਨੇ ਤੇ 3 ਸਾਲ ਦੀ ਸਜ਼ਾ ਹੋਏਗੀ ਉਹ ਪ੍ਰੋਵੀਜ਼ਨ ਮੈਂ ਤੁਹਾਡੇ ਸਾਹਮਣੇ ਪੜ੍ਹਨਾ ਚਾਹਣਾ KPG ਉਸ ਪ੍ਰੋਵੀਜ਼ਨ ਇਹ ਕਹਿੰਦਾ ਹੈ ਐਨੀਥਿੰਗ ਨੋਟ ਵਿਥਸਟੈਂਡਿੰਗ ਐਨੀਥਿੰਗ ਕੰਟੇਨਡ ਇਨ ਐਨੀ ਅਦਰ ਲਾਅ ਫੋਰ ਦ ਟਾਈਮ ਬੀਇੰਗ ਇਨ ਫੋਰਸ ਇਫ ਐਨੀ ਅੰਡਰਲਾਈਨ ਕਰਨ ਦੀ ਲੋੜ ਹੈ ਇਫ ਐਨੀ ਜੇਕਰ ਐਨੀ ਪਰਸਨ ਔਰ ਕੰਪਨੀ ਔਰ ਕਾਰਪੋਰੇਟ ਹਾਊਸ ਔਰ ਐਨੀ ਅਦਰ ਐਸੋਸੀਏਸ਼ਨ ਔਰ ਬੋਡੀ ਆਫ ਪਰਸਨਸ ਵੈਦਰ ਇਨਕਾਰਪੋਰੇਟਡ ਔਰ ਨਾਟ ਕੰਪੈਲਸ ਔਰ ਐਕਸਰਟਸ ਪ੍ਰੈਸ਼ਰ ਔਨ ਅ ਫਾਰਮਰ ਔਰ ਐਨੀ ਪਰਸਨ ਐਸੋਸੀਏਟਡ ਵਿਦ ਐਗਰੀਕਲਚਰ ਔਰ ਐਗਰੋ ਪ੍ਰੋਡਿਊਸ ਟੂ ਐਂਟਰ ਇਨ ਟੂ ਕੰਟਰੈਕਟ ਔਰ ਸੈਲ ਐਗਰੀਕਲਚਰ ਪ੍ਰੋਡਿਊਸ ਇਨ ਇਸ ਪੋਜੀਸ਼ਨ ਇਹ ਕਹਿੰਦਾ ਜੇਕਰ ਕੋਈ ਵਪਾਰੀ ਕਿਸੇ ਕਿਸਾਨ ਨੂੰ ਮਜਬੂਰ ਕਰਦਾ ਹੈ ਉਹਦੇ ਉੱਤੇ ਇੰਨਾ ਪ੍ਰੈਸ਼ਰ ਪਾਉਂਦਾ ਹੈ ਕਿ ਉਹ ਪ੍ਰੈਸ਼ਰ ਪਾ ਕੇ ਮਜਬੂਰ ਕਰਕੇ MSP ਤੋਂ ਥੱਲੇ ਖਰੀਦ ਲੈਂਦਾ ਹੈ ਫਿਰ ਇਹ ਅਪਰਾਧ ਹੋਏਗਾ ਹੁਣ ਮੈਂ ਕਹਿਣਾ ਚਾਹੁੰਦਾ ਅਸਲ 'ਚ ਜਿੱਦਣ ਕਿਸਾਨ ਨੂੰ ਫਸਲ MSP ਤੋਂ ਥੱਲੇ ਵੇਚਣੀ ਪੈਂਦੀ ਹੈ ਉਹਦੇ 'ਚ ਇੱਕ ਸਟੇਜ ਤੋਂ ਬਾਅਦ ਪਹਿਲੀ ਮਜਬੂਰੀ ਉਹਦੀ ਹਾਲਾਤ ਤੇ ਸਿਸਟਮੈਟਿਕ ਸਟਰਕਚਰਲ ਹੁੰਦੀਆਂ ਨੇ ਉਹ ਹਾਲਾਤ ਜਿਹੜੀ ਪ੍ਰੈਸ਼ਰ ਕਰ ਦਿੰਦੀਆਂ ਨੇ ਮਜਬੂਰ ਕਰ ਦਿੰਦੀਆਂ ਨੇ ਉਸ ਤੋਂ ਥੱਲੇ ਵਪਾਰੀ ਨੂੰ ਚੁੱਪਚਾਪ ਜਾ ਕੇ ਉਹ ਵੇਚ ਦਿੰਦਾ MSP ਤੋਂ ਥੱਲੇ ਜਿਹੜੀ ਸਰਕਾਰਾਂ ਕੇਂਦਰ ਸਰਕਾਰ MSP ਨਹੀਂ ਦੇ ਰਹੀ ਇੰਨਾ ਪੈਸਾ ਅਲੋਟ ਨਹੀਂ ਕਰ ਰਹੀ ਸਟੇਟ ਗਵਰਨਮੈਂਟ ਵੀ MSP ਸੁਨਿਸ਼ਚਿਤ ਕਰਨ ਵਾਸਤੇ ਪੈਸਾ ਅਲੋਟ ਨਹੀਂ ਕਰ ਰਹੀ ਜੇ ਇਹ ਨਹੀਂ ਕਹਿ ਰਹੀ ਕਿ ਜਿਹੜਾ ਡਿਫਰੈਂਸ ਰਹਿ ਜਾਏਗਾ ਅਸੀਂ ਦੇਵਾਂਗੇ ਜਾਂ ਕੋਈ ਹੋਰ ਮੈਕੇਨਿਜ਼ਮ ਨਹੀਂਗਾ ਜਿੱਦਣ ਜਿਹੜੀ ਫਸਲ ਦੀ ਲਾਈਕ ਸੂਰਜਮੁਖੀ ਤੇ ਮੱਕੀ ਜੇ ਇਹ ਨਹੀਂ ਵਿਕਣਗੀਆਂ ਤੇ MSP ਤੁਸੀਂ ਉਹਨਾਂ ਦੀ ਗੱਲ ਵੀ ਨਹੀਂ ਕੀਤੀ ਪਰ ਮੰਨ ਲਓ ਤੁਸੀਂ ਉਹਨਾਂ ਦੀ ਗੱਲ ਵੀ ਕਰ ਲੈਂਦੇ ਜਾਂ ਕੱਲ ਨੂੰ ਝੋਨਾ ਤੇ ਗੇਹੂੰ ਜਿਹੜੀ ਹੈ CACP ਕਹਿੰਦਾ ਕਿ ਸਾਡੇ ਕੋਲ ਸਟਾਕ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਹੁਣ ਸਾਨੂੰ ਦੂਜੇ ਪਾਸੇ ਜਾਣ ਦੀ ਲੋੜ ਹੈ ਦਲਹਨ ਤੇ ਤਿਲਹਨ ਜਿਹੜੇ ਨੇ ਉਹ ਖਰੀਦੇ ਜਾਣ MSP ਤੇ ਜੇ ਕੱਲ ਨੂੰ ਉਹਨਾਂ ਨੇ ਕਰਤਾ ਤੇ ਕਾਨੂੰਨ ਤਾਂ ਰਿਡੰਡੈਂਟ ਹੈ ਸਾਨੂੰ ਵੇਚੇਗਾ ਕਿੱਥੇ ਤੁਸੀਂ ਹਾਲਾਤ ਇਹ ਬਣਾ ਦਿਓਗੇ
ਕਿ ਉਹਨੂੰ ਪੂਰਾ ਐਮਐਸਪੀ ਮਿਲਣਾ ਨਹੀਂ ਤੇ ਉਹ ਵੇਚ ਦੇਗਾ। ਜਦੋਂ ਆਪੇ ਵੇਚ ਦੇਗਾ ਸਮਝੌਤਾ ਬਿਨਾਂ ਪ੍ਰੈਸ਼ਰ ਤੋਂ ਹੋ ਜਾਏਗਾ ਤੇ ਪ੍ਰੈਸ਼ਰ ਹੋਏਗਾ ਸਟਰਕਚਰ, ਫਿਰ ਤੁਸੀਂ ਕਿਸੇ ਵਪਾਰੀ ਨੂੰ ਫਸਾ ਵੀ ਨਹੀਂ ਸਕੋਗੇ, ਇਹ ਵੀ ਨਹੀਂ ਕਹਿ ਸਕੋਗੇ ਅਪਰਾਧ ਹੋਇਆ। ਠੀਕ ਹੈ, ਇਸ ਤਰ੍ਹਾਂ ਦੀ ਗੱਲਾਂ ਕਰਕੇ ਉਹਨਾਂ ਨੇ ਪ੍ਰਚਾਰ ਇੱਕ ਤਰ੍ਹਾਂ ਦੇ ਕੀਤਾ, ਜੇ ਐਕਟ ਨੂੰ ਪੜ੍ਹ ਦਿਓ ਪੜ੍ਹ ਲਓ ਤੇ ਕਿਸਾਨਾਂ ਨੂੰ ਫਿਰ ਉਹਨਾਂ ਫਾਇਦਾ ਨਹੀਂ ਹੁੰਦਾ। ਠੀਕ ਹੈ, ਬਹੁਤ ਵੱਡਾ ਲੀਗਲ ਪੁਆਇੰਟ ਤੁਸੀਂ ਚੱਕਿਆ। ਇੱਕ ਛੋਟਾ ਬ੍ਰੇਕ ਲੈ ਕੇ ਡਾਕਟਰ ਗਿਆਨ ਸਿੰਘ ਤੋਂ ਸਮਝਣ ਦੀ ਕੋਸ਼ਿਸ਼ ਕਰੂੰਗਾ ਕੌਣ ਕੀ ਖੱਟੇਗਾ। ਬੜੇ ਸਧਾਰਨ ਸਵਾਲ ਹੋਣਗੇ, ਇਹ ਇਹੋ ਜਿਹੇ ਸਵਾਲ ਹੈ ਜਿਹੜੇ ਸਿੱਧੇ ਸਿੱਧੇ ਤੁਹਾਡੀ ਸਮਝ ਵਿੱਚ ਆਉਣੇ ਲਾਜ਼ਮੀ ਹੈ ਕਿ ਇਹਨਾਂ ਸਵਾਲਾਂ ਨੂੰ ਸ਼ਾਇਦ ਉਹਨਾਂ ਐਡਰੈਸ ਨਹੀਂ ਕੀਤਾ ਜਾ ਰਿਹਾ, ਪਰ ਐਡਰੈਸ ਕਰਨਾ ਲਾਜ਼ਮੀ ਹੈਗਾ। ਇਸ ਲਈ ਸ਼ਾਇਦ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਪੈਨਲ ਦੇ ਵਿੱਚ ਪੋਲੀਟੀਕਲ ਬੰਦੇ ਆ ਜਿਹੜੇ, ਉਹਨਾਂ ਦੀ ਇਨਵੋਲਵਮੈਂਟ ਕਿਉਂ ਘੱਟ ਹੈਗੀ। ਇਸ ਲਈ ਘੱਟ ਹੈ ਕਿਉਂਕਿ ਤੁਹਾਨੂੰ ਸਮਝਣ ਨਹੀਂ ਦੇ ਰਹੇ। ਅਸੀਂ ਸਮਝਾਉਣਾ, ਵਾਪਸ ਆ ਰਹੇ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਚਰਚਾ ਵਿੱਚ, ਕੇਂਦਰ ਦੇ ਖੇਤੀ ਕਾਨੂੰਨਾਂ ਖਿਲਾਫ਼ ਪੰਜਾਬ ਦੇ ਸੋਧ ਬਿੱਲਾਂ ਦਾ ਅਸਲ ਟਾਰਗੇਟ ਕੀ ਹੈ? ਡਾਕਟਰ ਗਿਆਨ ਸਿੰਘ ਮੈਨੂੰ ਲੱਗਦਾ ਇਸ ਨੂੰ ਬਿਹਤਰ ਤਰੀਕੇ ਨਾਲ ਸਾਨੂੰ ਸਮਝਾ ਦੇਣਗੇ ਅਸਲ ਟਾਰਗੇਟ ਕੀ ਹੈ। ਡਾਕਟਰ ਗਿਆਨ ਸਿੰਘ, ਬਹੁਤ ਸਧਾਰਨ ਸਵਾਲ ਹੈ ਸਰ, ਸਿਆਸੀ ਤੌਰ 'ਤੇ ਇੱਕ ਪਰਸੈਪਸ਼ਨ ਬਿਲਡਿੰਗ ਹੁੰਦੀ ਹੈ ਸਰ, ਉਹ ਪਰਸੈਪਸ਼ਨ ਬਿਲਡਿੰਗ ਕਰਨ ਦੇ ਵਿੱਚ ਸਿਆਸੀ ਧਿਰਾਂ ਆਦੋ ਆਪਦੇ ਪੱਧਰ 'ਤੇ ਕਾਮਯਾਬ ਹੋ ਰਹੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹਨਾਂ ਦਾ ਰਿਜ਼ਲਟ ਆ ਜਿਹੜਾ ਉਹਨਾਂ ਨੂੰ ਚੋਣਾਂ ਦੇ ਵਿੱਚ ਮਿਲੇਗਾ ਜਾ ਕੇ। ਡਾਕਟਰ ਗਿਆਨ ਸਿੰਘ, ਮੇਰਾ ਸਵਾਲ ਹੈ ਸਰ, ਖੇਤੀ ਸੈਕਟਰ ਨੂੰ ਕੀ ਮਿਲਿਆ ਜਾਂ ਮਿਲੇਗਾ? ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਰਾਜਸੀ ਦੇ ਰੰਗ ਤਾਂ ਰਾਜਸੀ ਗਿਣਤੀ ਮਿਣਤੀਆਂ ਕਰਨੀਆਂ ਹੁੰਦੀਆਂ ਨੇ, ਉਹਨਾਂ ਨੇ ਦਾਅਵੇ ਵਾਅਦੇ ਤੇ ਮੁੜ ਕੇ ਨਵੇਂ ਦਾਅਵੇ ਕਰਨੇ ਹੁੰਦੇ ਆ। ਤੇ ਪਰ ਜੇ ਜਿਸ ਤਰ੍ਹਾਂ ਇਹ ਸੰਘਰਸ਼ ਸ਼ੁਰੂ ਹੋਇਆ ਸੀ ਕਿਸਾਨਾਂ ਦਾ ਤੇ ਮੁੜ ਕੇ ਇਹ ਲੋਕ ਸੰਘਰਸ਼ ਬਣਿਆ, ਇਹ ਆਪਣੇ ਆਪ 'ਚ ਇੱਕ ਪ੍ਰਾਪਤੀ ਹੈ। ਇਹ ਇਕੱਲਾ ਰੂਰਲ ਇੰਡੀਆ ਲਈ ਨਹੀਂ ਹੈਗਾ, ਇਹ ਪੂਰੇ ਦੇਸ਼ ਲਈ ਹੈਗਾ। ਸਿਰਫ ਸੰਘੀ ਢਾਂਚੇ ਤੱਕ ਇਹ ਆਪਾਂ ਇਹਨੂੰ ਲਿਮਿਟ ਕਰਕੇ ਨਾ ਦੇਖੀਏ, ਇਹਦੇ ਕਾਰਪੋਰੇਟ ਇਕਨੋਮਿਕ ਮਾਡਲ ਨੂੰ ਵੀ ਬਦਲ ਕੇ ਲੋਕ ਪੱਖੀ ਆਰਥਿਕ ਮਾਡਲ ਬਣਾਉਣ ਦੀ ਗੱਲ ਕਰਦਾ ਹੈਗਾ। ਤੇ ਬਾਕੀ ਜਿੰਨਾ ਇਹ ਹੈਗਾ ਕਿ ਸੰਘੀ ਢਾਂਚੇ ਲਈ ਇਹ ਕੇਂਦਰ ਦੇ ਤਿੰਨੇ ਕਾਨੂੰਨਾਂ ਦੇ ਖਿਲਾਫ ਮਤਾ ਪਾਉਣਾ ਤੇ ਬਿਜਲੀ ਐਕਟ, ਜਿਹੜਾ ਬਿਜਲੀ ਦਾ ਤਜਵੀਜ਼ ਸੁਧਾ ਐਕਟ ਹੈ 2020 ਦਾ, ਉਹਦੇ ਖਿਲਾਫ ਮਤਾ ਪਾਉਣਾ, ਇਹ ਪ੍ਰਾਪਤੀਆਂ ਹੈਗੀਆਂ। ਪਰ ਇੱਕ ਵੱਡੀ ਪ੍ਰਾਪਤੀ ਜਿਹੜੀ ਮੈਨੂੰ ਲੱਗਦੀ ਹੈ, ਭਾਵੇਂ ਉਹਦੇ ਵਿੱਚ ਕੁਛ ਊਣਤਾਈਆਂ ਨੇ, ਉਹ ਹੈ ਕਿਸਾਨਾਂ ਦੀ ਜ਼ਮੀਨ ਦੀ ਕੁਰਕੀ ਨੂੰ ਬੰਦ ਕਰਨਾ। ਸਰ ਛੋਟੂ ਰਾਮ ਨੇ 1934 'ਚ ਜ਼ਮੀਨ, ਮਾਲ ਭਾਵ ਪਸ਼ੂ ਤੇ ਹੋਰ ਜਾਇਦਾਦ ਦੀ ਬਿਲਕੁਲ ਕੁਰਕੀ ਨੂੰ ਬੰਦ ਕਰਨ ਲਈ ਸਾਰੇ ਕਿਸਾਨਾਂ ਲਈ ਬਣਾਇਆ। ਠੀਕ ਹੈ ਡਾਕਟਰ ਗਿਆਨ ਸਿੰਘ, ਡਾਕਟਰ ਗਿਆਨ ਸਿੰਘ, ਇਹ ਪ੍ਰਾਪਤੀ ਮੰਨੀ ਜਾ ਸਕਦੀ ਹੈ ਜੇ 5 ਏਕੜ ਤੱਕ ਕਰ ਦਿੰਦੇ ਤਾਂ ਹੋਰ ਵਧੀਆ ਹੋ ਜਾਂਦਾ? ਨਹੀਂ, 5 ਏਕੜ 'ਚ ਨਹੀਂ, ਇਹਦਾ ਤਕਰੀਬਨ ਜੇ ਸਰ ਛੋਟੂ ਰਾਮ ਵਾਲਾ ਕੀਤਾ ਜਾਵੇ, ਇਹ ਘੱਟੋ ਘੱਟ ਵੱਡੇ ਕਿਸਾਨਾਂ ਨੂੰ ਛੱਡ ਕੇ ਬਾਕੀ ਸਾਰੇ ਕਿਸਾਨਾਂ ਤੱਕ ਕਰ ਲਿਆ ਜਾਂਦਾ 15 ਏਕੜ ਤੱਕ, ਤਾਂ ਵੀ ਮਤਲਬ ਇਹ ਕੋਈ ਮਾੜਾ ਨਹੀਂ ਸੀ। ਤੁਹਾਡੀ ਵੱਡੀ ਉਮੀਦ ਹੈ, ਠੀਕ ਹੈ। ਉਹ ਕਿਸਾਨ 15 ਏਕੜ ਤੱਕ, ਉਹ ਕਿਸਾਨ ਨੇ ਜਿਹੜੇ ਆਪਦੇ ਕਰਜ਼ੇ ਉੱਪਰਲਾ ਵਿਆਜ ਵੀ ਨਹੀਂ ਦੇ ਸਕਦੇ, ਸਗੋਂ 2 ਡੰਗ ਦੀ ਰੋਟੀ ਲਈ ਚੁੱਲ੍ਹਾ ਬਾਲਣ ਲਈ ਹੋਰ ਕਰਜ਼ਾ ਲੈਂਦੇ। ਠੀਕ ਹੈ ਡਾਕਟਰ ਗਿਆਨ ਸਾਹਿਬ, ਆਪਾਂ ਕੁਰਕੀ ਬਿੱਲ ਨੂੰ ਪਾਸੇ ਰੱਖ ਕੇ ਸਰ ਆਹ 3 ਮੁੱਖ ਬਿੱਲਾਂ 'ਤੇ ਸਰ ਆ ਜਾਈਏ, ਮੁੱਖ ਸੋਧ ਬਿੱਲਾਂ 'ਤੇ ਜਿਹੜੇ ਸੂਬਾ ਸਰਕਾਰ ਨੇ ਕੀਤੇ ਆ। ਸਰ ਮੇਰਾ ਸਵਾਲ ਹੈ, ਇਹਦੇ ਨਾਲ ਕਿਸਾਨਾਂ ਨੂੰ ਹਾਸਲ ਕੀ ਹੋਵੇਗਾ? ਮੈਂ ਸਿਆਸੀ ਗਿਣਤੀ ਮਿਤੀ ਨੂੰ ਪਾਸੇ ਰੱਖ ਰਿਹਾ ਸਰ। ਇਹ ਜਿਹੜੇ 3 ਬਿੱਲ ਨੇ, ਇਹ ਹੈ ਕਿ ਜਿਹੜੇ ਪਹਿਲੇ 2 ਨੇ ਸਾਡੇ ਪੈਨਲਿਸਟ, ਉਹਨਾਂ ਨੇ ਆਪਦੇ ਹਿਸਾਬ ਨਾਲ ਉਹਦੀ ਅਸੈਸਮੈਂਟ ਕੀਤੀ ਹੈ। ਤੇ ਪਹਿਲੀ ਗੱਲ ਤਾਂ ਇਹ ਹੈਗੀ ਕਿ ਜਿਹੜਾ ਪਹਿਲਾ ਖੁੱਲੀ ਮੰਡੀ ਵਾਲਾ ਹੈਗਾ, ਉਹ 'ਚ ਅੱਜ ਦੀ ਘੜੀ ਇਹ ਕਣਕ ਅਤੇ ਝੋਨੇ ਦੇ ਬਾਰੇ ਇਹ MSP ਦਾ ਜ਼ਿਕਰ ਹੈ ਕਿ ਉਦੋਂ ਘੱਟ ਜੇ ਕੋਈ ਖਰੀਦੂਗਾ ਜਾਂ ਉਹ ਕੰਟਰੈਕਟ ਫਾਰਮਿੰਗ ਦੇ 'ਚ ਉਹ 'ਚ ਕੰਟਰੈਕਟ ਹੋਊਗਾ ਤਾਂ ਉਹਨੂੰ 3 ਸਾਲ ਤੱਕ ਦੀ ਸਜ਼ਾ ਹੈਗੀ। ਪਰ ਇੱਥੇ ਊਣ ਤਾਂ ਇਹ ਹੈ ਕਿ ਜੇ PDS ਸਿਸਟਮ ਦੇ ਵਿੱਚ ਜਿਹੜੀਆਂ ਦਾਲਾਂ ਇਹ ਪੰਜਾਬ ਸਾਡਾ ਸੂਬਾ ਬਾਹਰੋਂ ਲੈਂਦਾ ਹੈਗਾ, ਇਹ ਉਹ ਦਾਲਾਂ ਦੀ ਵੀ MSP ਹੋ ਸਕਦੀ ਸੀ। ਬਾਕੀ ਮੇਰੀ ਇੱਥੇ ਸਹਿਮਤੀ ਹੈ ਕਿ ਜੇ ਇਹ ਕਿਹਾ ਜਾਵੇ ਕਿ 23 ਦੀਆਂ 23 ਫਸਲਾਂ ਦੀ MSP ਸਟੇਟ ਗੌਰਮੈਂਟ ਕਰੇ, ਕਿਉਂਕਿ ਸਟੇਟ ਗੌਰਮੈਂਟ ਦਾ ਇੰਨੀ ਕੁ ਵਿਚਾਰੀ ਕਰਤਾ, ਉਹਦੀ ਹਾਲਤ ਤਾਂ ਇੱਕ ਮਿਊਨਸਪੈਲਿਟੀ ਵਾਲੀ ਦਿਖ ਰਹੀ ਹੈਗੀ। ਤੇ ਜੇ ਅੱਜ ਦੀਆਂ 2 ਮੇਨ ਫਸਲਾਂ ਜਿਹੜੀਆਂ ਕਿ ਲੰਬੇ ਟਾਈਮ 'ਚ ਚੱਲਣ ਦੀ ਉਮੀਦ ਹੈਗੀ, ਤੇ ਉਹਨਾਂ ਦੇ ਜਗ੍ਹਾ ਦੂਜੀਆਂ ਫਸਲਾਂ ਆਉਣ ਦੀ ਕੋਈ ਦਿਖ ਨਹੀਂ ਰਿਹਾ, ਅੱਜ ਦੀ ਘੜੀ ਤਾਂ ਉਹ ਕਿਸਾਨਾਂ ਲਈ ਰਿਲੀਫ ਵਾਲੀ ਗੱਲ ਹੈਗੀ ਹੈ, ਉਹ 'ਚ ਕੋਈ ਰੌਲਾ ਨਹੀਂ। ਇੱਕ ਦੂਜਾ ਜਿਹੜਾ ਜ਼ਿਆਦਾ ਖੂਬਸੂਰਤੀ ਵਾਲਾ ਹੈਗਾ ਸੋਧ, ਉਹ ਹੈ ਅੱਜ ਪਿਆਜ਼ 80 ਰੁਪਏ ਕਿਲੋ ਵਿਕ ਰਿਹਾ, ਐਸੈਂਸ਼ੀਅਲ ਕਮੋਡਿਟੀਜ਼ ਐਕਟ ਨੂੰ ਨਰਮ ਕਰਨ ਕਰਕੇ ਆਲੂ 40-50 ਰੁਪਏ ਕਿਲੋ ਵਿਕ ਰਹੇ ਨੇ। ਜਿਹੜਾ ਉਹ ਕੀਤਾ ਕਿ ਉਹਦਾ ਸਟਾਕ ਕਰਨ ਦੀ ਲਿਮਿਟ ਕਿੰਨੀ ਹੋਊਗੀ, ਇਹ ਉਹ ਸਟੇਟ ਗੌਰਮੈਂਟ ਡਿਸਾਈਡ ਕਰੂਗੀ, ਉਹ ਵੀ ਇੱਕ ਵਧੀਆ ਗੱਲ ਹੈਗੀ। ਉਹ ਇੱਕ ਵਧੀਆ ਗੱਲ ਹੈ ਜੀ, ਉਹ ਤਾਂ ਐਂ ਲੱਗਦਾ ਪਿਆ ਵੀ ਕੇਂਦਰ ਨੇ ਜੋ ਕੀਤਾ ਸਰ ਉਹਦੇ ਉਹਦੇ ਉਹਦੀ ਤਰਜ਼ 'ਤੇ ਹੀ ਸੂਬਾ ਸਰਕਾਰ ਮੋਹਰ ਲਾ ਰਹੀ ਹੈ, ਤਾਂ ਮਤਲਬ ਉਹਨੂੰ ਮੰਨ ਰਹੀ ਆ। ਨਹੀਂ ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ। ਦੇਖੋ, ਕੇਂਦਰ ਸਰਕਾਰ ਤਾਂ ਲਿਮਿਟ ਖਤਮ ਕਰ ਰਹੀ ਹੈ, ਹੈ ਤਾਂ ਇਹ ਕੇਂਦਰ ਸਰਕਾਰ ਵਾਲੇ ਕਾਨੂੰਨਾਂ ਦੇ ਵਿੱਚ ਸੋਧਾਂ, ਇਹ ਨਹੀਂ ਕਿ ਨਵੇਂ ਕਾਨੂੰਨ ਨੇ, ਪਰ ਕੇਂਦਰ ਸਰਕਾਰ ਤਾਂ ਲਿਮਿਟ ਖਤਮ ਕਰਤੀ ਕਿ ਕੋਈ ਵੀ ਲਿਮਿਟ ਨਹੀਂ ਹੈਗੀ ਅਨਾਜ, ਦਾਲਾਂ, ਤੇਲ ਬੀਜਾਂ, ਪਿਆਜ਼ ਤੇ ਆਲੂ ਤੇ। ਇਹ ਤਾਂ ਕਹਿੰਦੇ ਸਟੇਟ ਗੌਰਮੈਂਟ ਲਿਮਿਟ ਲਾਊਗੀ, ਉਹਦੇ ਨਾਲ ਰਿਲੀਫ ਤਾਂ ਮਿਲੂਗੀ ਉਹਨਾਂ ਜੇ ਲਿਮਿਟ ਲੱਗੂਗੀ। ਠੀਕ ਹੈ। ਹਾਂ ਜਗਮੋਹਨ ਸਿੰਘ ਜੀ, ਕੀ ਕਹਿਣਾ ਚਾਹ ਰਹੇ ਸੀ ਤੁਸੀਂ?
मैं तो यह गल कहना चाहता भी देखो असी जी जित कल कत्ती किसान जथेबंदियों भी तीन घंटे सिर जोड़ के डिस्कशन हुई जरा सा कंसेंसस मिलया कंसेंसस यह पहुंचा भी किसानी राजनीति की सकेतक तौर पर एक वड्डी जित आ और राज्यों वाध अधिकार देने वाली और लगता है भी जो आम किसानों दो तीन वे रेल ट्रैक जो असं रेलवे स्टेशन से लेकर उसे जाके आए आम किसान भी कहें सर जो गल चलती थी एम एस पी ये दो फसलें दी तो कहते सर सूबा सरकार तो एम एस पी दी नहीं दी ए पैसे देने केंद्र सरकार का काम आ लोगों को यह भी कानून बनया हो भी केंद्र सरकार ने ही देने होंगे जी मतलब यह गल की भाव अंतर वाली गल देखो मध्य प्रदेश बहुत जोगिंदर जाल जी का बहुत चंकी तरह जानते हैं वर्किंग ग्रुप च मेरे नाल ने असं मध्य प्रदेश का पूरा एनालिसिस किया मध्य प्रदेश के सीएम ने भाव अंतर की इन्नी फसल जे सेंटर गवर्नमेंट नहीं दूंगी तो वो फेल हो गई वो असं डिमांड ही नहीं करती किसान संघर्ष तालमेल कमेटी असल में तो यह जी जिम्मेवारी है केंद्र सरकार लैनी चाहिए साढ़े संघर्ष को बूस्ट मिले दूजा सूबे मतलब जिम्मे कल सीएम राजस्थान का बयान आया कि अभी कैबिनेट ने पास करता असं मतलब उत्थे विधानसभा शहीन सद देंगे तो पंजाब अगू मतलब असं बकायदा कानून बना के करा जो तक यह गल रखो यह थोड़ा जहा दोष लाने वाली गल है कांग्रेस से भी उन्हें केंद्र सरकार के कानूनों के अमेंडमेंट की जो उन्हें कानून पहले मते रद्द करते फिर उन्हें मतलब उन्होंने कानूनों में जी अमेंडमेंट की और टोटल जो उन्होंने मतलब मोटो चेंज हो गया तो यह मतलब थोड़ा भी जरा कारपोरेट घराणियों मतलब जी एक तरह से तीरा ट्रिपल मर्डर कर रहा है आम लकाई का संघी ढांचे का खेती खेत्र संबंधित खेत मजदूर का किसानों का ये जुड़े व्यापारियों का सारे का जरा मतलब काला अध्याय बन गया कॉन्स्टिट्यूशन का उन्होंने रद्द किया एक संविधान का हिस्सा बन गया उन्होंने कहा साढ़े राज्यों का अधिकार से तुम गलत किया ये मतलब मैं तो यह कहूंगा भी उल्टियां ने पहले गल की है उल्टियां के बावजूद भी असं तो वेलकम करते हैं इस गल का इस मूव का ठीक है अरजीत दरा साहब सर ये तुम वेलकम करते हो सर इस मूव का या नहीं करते शुरू तुम क्या किसान जथेबंदियों का दबाव से जो एजुकेशन से सरकार मुताबिक एक्शन लिया वेलकम स्टैप है फेडरलिज्म सवाल उन्होंने चुकया यह वेलकम स्टैप है पर वेलकम का मतलब यह नहीं होता कि जो मैं यह भी कह रहे हो कि मैं लीगल एक्सपर्ट के तौर पर वकील भी है इंट्रोड्यूस भी करा दिता तो यह नहीं हो सकता कि मैं कानून के अखा लिखा इस तरह ना पढ़ा जिमें लिखे ने इस करके ज्ञान सिंह जी ने कहा कि दो ही फसलां ने बाकी केंद्र भी दे सरकार ना दे मैं नहीं कह रहा राज्य सरकार ही दे मैं कहना जी केंद्र सरकार भी दे पंजाब दे विच मक्के बारे ऐसे सरकार ने पिछली सरकार ने हाई कोर्ट दे विच केस चलता उहदे लिख के दिता है कि केंद्र सरकार पैसे नहीं देती असीं नहीं खरीद करवा सकते ये दो फसलां तां केंद्र सरकार खरीद ही रही है जदों खरीद ही रही है जिहड़ा तुहाडा आर्गूमेंट है तो फिर इहदा कानून दे विच कोई फर्क ही पैण लग्गिया मैं कहण लग्गिया जे मान लो यह कानून किवें डील करेगा कि जे कल नूं सरकार केंद्र सरकार ये बंद कर देंदी है जिवें सीएसीपी कह रही है जिवें असीं उम्मीद कर रहे हैं जिवें देखण च आ रहे हैं शांता कुमार कमेटी तो बाद लगातार चिंता ने कि सरकार की कोशिश है कि एमएसपी खत्म कर दिओ खास करके ये ऐतकी कह तो उन्होंने कि स्टॉक ज्यादा हो गया तो दलहन ते तिलहन वल जाओ जे सपोज यह होंदा है तो फिर एक्ट किवें डिफेंड करेगा इस करके सरकार नूं ये सुनिश्चित करने की लोड़ है कि उदों उस हालत दे विच की होए एमएसपी किवें मिलेगी इस करके केंद्र सरकार दे रही है उदों तक तो यह प्रोविजन वैसे ही कोई रेलिवेंट नहीं रह जाता सवाल उदों है जो नहीं दे रही होगी दूजी गल यह हो सकता है कि ज्यादा फसल तो झोना से कणक हैगी परंतु जो मक्का तो सूरजमुखी हैगी उन्हां दी गल किवें करांगे असीं उन्हां दी गल मैनू लगता है कि करनी पड़ती है वह सारे की गल करनी पड़ती है केंद्र सरकार दे जे सरकार स्टेट सरकार कोई भी राजस्थान हरियाणा पंजाब कोई भी हो जो ये गल करती है उन्होंने कुछ ना कुछ यह भी कहना चाहिए कि असं ये इन्ना क भार थोड़ा जा 5% 10% बिल्कुल उस तरह से कानून के जो प्रोविजन ने जिन्होंने गौर न पढ़ो तुमने कहा कि मान्य नहीं होगी हम जे एम एस पी तो नहीं बिक रही मान्य नहीं होगी तो किसान कितने जाएगा टेक्निकली जो पढ़ोगे अर्थ नो टेक्निकली मैं सवाल तो ब्रेक तो बाद वापस आकर जरूर लेना गुदारा साहब टेक्निकली तुम सवाल चक लिया क्योंकि जो लीगली सवाल है वो कुछ होर कहता पोलिटिकली सवाल कुछ होर कहता जी लोगों में धारणा जा रही है कुछ होर कह रही है इसलिए असं इसका वखरेवा समझने की कोशिश कर रहे हैं अंतर है कितने है ब्रेक तो वापस आ रहे पर असं ये पूछ रहे चर्चा में केंद्र के खेती कानून खिलाफ़ पंजाब के सोध बिलों का असल टारगेट की है गुरदारा साहब जो एक टेक्निकली सवाल खड़ा किया उस टेक्निकली सवाल के मेरा सवाल है गुरदारा साहब
मन के चलिए आप जे राष्ट्रपति तो मोहर लग जाती है ज ये सोध बिल जो मंजूर हो जाते हैं जो 3 साल की इन्होंने सज़ा की तजवीज़ रखी है वो हो सकती है सज़ा सर लीगली सर मैं फिर वही कह रहा बिल्कुल लीगली हो सकती है पर उसके वास्ते प्रूव ही करना पड़ेगा कि जो सैक्शन 8 कहता है कि किसी बंदे ने इनू मजबूर किया किसान नू या उसे इतना दबाव पाया उन्हें दबाव पा के मजबूर करके एमएसपी तो थले खरीद कर ली ये प्रूव करना पड़ेगा हुण मैं ये कह रहा कि जो एमएसपी तो थले किसान बेचता है उन्हें किसान जो व्यापारी है वह डायरेक्ट मजबूर करने तो पहला स्ट्रक्चरली इन्ना मजबूर कर दिया जाता है जिवें हरियाणे दे विच है पंजाब दे विच मक्के सूरजमुखी की गल करिए जो एमएसपी तो थले कौन बेचना चाहता है कोई नहीं बेचना चाहता हूँ खरीद ही नहीं हो रही एमएसपी ने उन्होंने भाव मिले नहीं लिया मार्केट च हर कोई कह रहा है कि मैं तो इस तो बाद नहीं ले सकता सरकार ने कोई व्यवस्था नहीं की हूँ जे तुम मजबूर उदो मजबूर हो जाता है बेचने वास्ते अज इन्होंने 2 फसल इस करके कीतिया ने कि 2 फसलों बारे केंद्र सरकार खरीद रही है असल परीक्षा वो सी जो बाकी फसल भी जोड़ दी जा जे कल केंद्र सरकार ये 2 फसलों तो हथ पिछे खिंचती है ते केंद्र सरकार नूं किसान जथेबंदियां आंदोलन करके मजबूर कर देणगियां कि हथ पिछे ना खिंच सकण परंतु केंद्र जो राज्य सरकार के कानून है ये उहदे विच कोई सहायक नहीं बन सकता कि जे मार्केट दे विच बिक नहीं रही ते जिहड़ी खरीद बिक्री है वह अमान्य मान्य नहीं गी वैध नहीं गी लीगल नहीं गी जे फिर वह किसान जाएगा कितने इस करके कानून की लिमिट है दूजी गल सर मैं होर कहना चाहना तुहानू जिहड़ा एसेंशियल कमोडिटीज एक्ट दे विच वी जिहड़ी अमेंडमेंट होई है की सरकार ने यह क्यों नहीं कर सकती सी सरकार कि जो ओरिजिनल प्रोविजन से उत्ते पहुंच जाती हूँ सरकार ओरिजिनल प्रोविजन से फिर नहीं पहुंची उन्होंने कहा कि स्टेट गवर्नमेंट भी उस तरह की लिमिटेशन ला सकती है वह तो तय कर सकती है जो जी केंद्र सरकार हम कर सकती है असल दे विच एक सवाल जो हम ज्ञान सिंह जी ने शायद कहा कि प्याज अज क्यों बिक रहा है अज अचानक महंगा किवें हो जाता है कि दूजे पास यह भी सवाल है कि सरकार इस एक्ट को लागू किवें कर दिया ने कि कर दिया ने यह भी एक सवाल रह जाता है यदि पालना करने वास्ते भावंतर सरकार भावंतर का पैसा दे स्टेट सरकार दे मेरा कोई यह नहीं कि स्टेट सरकार दे भावंतर मिलेगा मध्य प्रदेश ठीक लागू नहीं हुई यह तो मतलब यह नहीं कि किसान नू पैसा जे मार्केट दे घट बिकदा है वह सुनिश्चित करने वास्ते उहदे कई प्रयोग हो सकते हैं किसान नू घटो घट उन्ना पैसा मिले यह तय करना जरूरी है यह जो जरूरत होएगा तो किसान सेंटर गवर्नमेंट नू या थोड़ा बहुत हिस्सा राज्य सरकार नू दे के आपके फंड दे चो आपके खजाने चो किसानों नू पैसा देना चाहिए तो जिहड़ा नुकसान होंगे क्योंकि तुम ये कह दोगे कि मान्य नहीं गा तो फिर फसल बिकेगी कितने हुण आपां मान लईए कि केंद्र सरकार भी कह दिंदी है साडे कोल स्टॉक हो गया असीं नहीं खरीदते ਹੁਣ ਐਮਐਸਪੀ ਤੇ ਹੋਣ ਤੋਂ ਬਾਅਦ ਸਾਰੇ ਕਾਨੂੰਨਾਂ ਤੋਂ ਬਾਅਦ ਸੁਪਰੀਮ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਹੋਣ ਤੋਂ ਬਾਅਦ ਪੰਜਾਬ ਸਰਕਾਰ ਮੱਕਾ ਤੇ ਸੂਰਜਮੁਖੀ ਨਹੀਂ ਖਰੀਦੀ ਹਰਿਆਣਾ ਸਰਕਾਰ ਸਰਸੋਂ ਤੇ ਬਾਜਰਾ ਸੂਰਜਮੁਖੀ ਤੇ ਜਿਹੜੀ ਮੱਕੀ ਹੈ ਇਹਦਾ ਬਹੁਤ ਥੋੜਾ ਹਿੱਸਾ ਖਰੀਦੀ ਹੈ ਹੁਣ ਕੋਈ ਲੀਗਲ ਪ੍ਰੋਸੀਜਰ ਨਹੀਂਗਾ ਹਾਈ ਕੋਰਟ 'ਚ ਪਟੀਸ਼ਨ ਪੈਂਡਿੰਗ ਪਈ ਹੈ ਹੁਣ ਉਸ ਹਾਲਤ ਦੇ ਵਿੱਚ ਕੀ ਹੋਵੇ ਮੈਨੂੰ ਲੱਗਦਾ ਉਸ ਹਾਲਤ ਦੇ ਵਿੱਚ ਸਰਕਾਰਾਂ ਨੂੰ ਕੇਂਦਰ ਸਰਕਾਰ ਹੋਵੇ ਔਰ ਰਾਜ ਸਰਕਾਰ ਹੋਵੇ ਉਹ ਹਿੱਸਾ ਵੰਡ ਲੈਣ ਉਹ ਸੁਨਿਸ਼ਚਿਤ ਕਰੇ ਕਿ ਕਿਸਾਨ ਨੂੰ ਜਿਹੜਾ ਖੇਤੀ ਨਾਲ ਜੁੜਿਆ ਹੈ गुरदारा साहब ने हुण गल कीती है तुसीं भी सर कंज्यूमर की गल नाल करदे पए हो डॉक्टर ज्ञान सिंह कंज्यूमर की गल करन वास्ते जरूरी वस्तां वाला जिहड़ा बिल हैगा सोध बिल वह की कहिंदा केंद्र वाला बिल आ वह की कहिंदा सर उस दे विचाले सियासी लाइन है जिहड़ी उह कहिड़ी ड्रॉ कीती जा रही है उसकी गल कट क्यों कीती जा रही है डॉक्टर ज्ञान सिंह देखो जिहड़ा केंद्र सरकार वाला है वह तो एसेंशियल कमोडिटीज एक्ट 1955 नूं लगभग खत्म करने की गल करता है कि व्यापारी कंपनियां या कारपोरेशन अनाज तेल भी दालां आलू दे प्याज वगैरह के संबंध च कोई लिमिट नहीं छड्डी जिन्ना मर्जी स्टॉक करन जो स्टॉक करते हैं स्टॉक करके वह कित्थे जाणगे उस स्टॉक का पता किनूं होगा अज जिहड़ा एपीएमसी मंडियां दे विच घट्टो घट्ट वीट ते पैड़ी का स्टॉक है उस केंद्र सरकार नूं पता कित्थे जाणा हैगा पर इतने किसी का भी नहीं पता होना फिर वो की प्राइस होगी किसी ने नहीं पता है जेडे हूँ रंग आलू के प्याज दिखा रहे हैं आने वाले टाइम च यह अनाज तेल बीज दाल भी दिखा सकदिया ने ते पर जेड़ा स्टेट गवर्नमेंट ने किया भावें स्टेट गवर्नमेंट्स वैसे ही रिड्यूस कीतिया ने फैडरल सैटअप च पर उन्होंने वैलकम मैं तो करदा मैं लगता है कि वो जे वो अपर लिमिट फिक्स करनगियां तो वो देखनगियां कि जिनसा ने किसी स्टॉक किन्ना रखना है किने रखना है
ਤੇ ਉਹਦੇ ਨਾਲ ਡੈਫੀਨਿਟਲੀ ਰਿਲੀਫ ਮਿਲੂਗੀ। ਇਹ ਜਿਹੜੀ ਗੱਲ ਹੈਗੀ ਰਾਜਸੀ ਗੱਲ ਹੈ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਸੰਘਰਸ਼ ਸ਼ੁਰੂ ਕੀਤਾ ਸੀ ਉਹ ਲੋਕ ਸੰਘਰਸ਼ ਬਣਿਆ, ਉਹ 'ਚ ਖੇਤ ਮਜ਼ਦੂਰ ਵੀ ਆਏ ਨੇ, ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਵੀ ਆਈ ਹੈ, ਮੁਲਾਜ਼ਮ ਵੀ ਆਏ ਨੇ, ਉਹਨਾਂ ਨੇ ਇੱਥੇ ਤੱਕ ਲੈ ਆਂਦਾ। ਅੱਜ ਕਾਂਗਰਸ ਦੀ ਸਰਕਾਰ ਹੈ, ਕੱਲ ਨੂੰ ਕੋਈ ਵੀ ਹੋਰ ਸਰਕਾਰ ਆਵੇ ਉਹਨਾਂ ਨੂੰ ਡਿਲੀਵਰ ਕਰਨਾ ਪਊਗਾ, ਉਹਨਾਂ ਨੂੰ ਕੁਛ ਲੋਕਾਂ ਦੇ ਸਾਹਮਣੇ ਲਿਆਉਣਾ ਪਊਗਾ। ਇਹ ਇਕੱਲੇ ਦਾਅਵੇ ਵਾਅਦਿਆਂ ਨਾਲ ਨਹੀਂ ਸਰਨਾ ਹੈਗਾ। ਡਾਕਟਰ ਗਿਆਨ ਸਿੰਘ, ਜੇ ਵਿਰੋਧੀ ਧਿਰਾਂ ਦਾ ਮੈਂ ਸਵਾਲ ਵਿੱਚ ਲਵਾਂ, ਉਹ ਕਹਿੰਦੇ ਵੀ APMC ਐਕਟ ਵਿੱਚ ਸੋਧ ਕਰ ਸਕਦੇ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਨਹੀਂ ਕੀਤੀ, ਸਰ ਉਹਦਾ ਮਤਲਬ ਕੀ ਹੈ? ਇਹ ਜਿਹੜਾ ਕੁਛ ਹੈ ਨਾ ਗੱਲ ਆਪਣੀ ਰਾਜਸੀ ਪਾਰਟੀਆਂ ਦਾ, ਇਹ ਗੱਲ ਹੈ ਕਿ ਇੱਕ ਮਿਨੀਮਮ ਪ੍ਰੋਗਰਾਮ ਤੇ ਜਿਵੇਂ ਸਾਡੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਅੱਗੇ ਚੱਲੀਆਂ, ਉਹ ਦੇਸ਼ ਲਈ ਵੀ ਇੱਕ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਨਹੀਂ ਹੁੰਦੇ, ਉਹ ਇੱਕ ਦੂਜੇ ਦੀਆਂ ਟੰਗਾਂ ਖਿੱਚਣ 'ਚ ਜ਼ਿਆਦਾ ਡਰਾਮਾ ਕਰਦੀਆਂ ਨੇ, ਤੇ ਜਿਹੜੀਆਂ ਉਹ 'ਚ ਸੋਧਾਂ ਦੀ ਲੋੜ ਹੈਗੀ ਉਹ ਸੋਧਾਂ ਬਾਰੇ ਤਾਂ ਫਿਰ ਕੋਈ ਸੈਸ਼ਨ ਸੱਦ ਕੇ ਉਹ 'ਚ ਹੋ ਸਕਦਾ, ਜਾਂ ਕੁਛ ਜਿਹੜੀਆਂ ਊਣ ਤਾਈਆਂ ਨੇ ਉਹਨਾਂ ਨੂੰ ਓਵਰਕਮ ਕੀਤਾ ਜਾ ਸਕਦਾ। ਠੀਕ ਹੈ। ਜਗਮੋਹਨ ਸਿੰਘ ਜੀ, ਤੁਸੀਂ ਮੈਨੂੰ ਲੱਗਦਾ ਪਹਿਲੇ ਲੀਡਰ ਹੋਵੋਗੇ ਕਿਸਾਨਾਂ ਦੇ ਜਿਨ੍ਹਾਂ ਨੇ ਇਹ ਗੱਲਾਂ ਖੁੱਲ੍ਹ ਕੇ ਕਰ ਦਿੱਤੀਆਂ ਕਿ ਬਿੱਲਾਂ ਵਿੱਚ ਬਹੁਤ ਨੁਕਸ ਵੀ ਹੈਗੇ ਆ, ਪਰ ਅਸੀਂ ਇਸ ਵਕਤ ਉਹਨਾਂ 'ਤੇ ਸਵਾਲ ਨਹੀਂ ਖੜਾ ਕਰਨਾ ਚਾਹੁੰਦੇ ਗੇ। ਤੁਹਾਡੇ ਹੋਰ ਲੀਡਰਾਂ ਨੇ ਵੀ ਕਿਹਾ, ਪਰ ਉਹਨਾਂ ਦਾ ਤਰੀਕਾ ਹੋਰ ਸੀ, ਤੁਹਾਡਾ ਤਰੀਕਾ ਹੋਰ ਆ। ਜਗਮੋਹਨ ਸਿੰਘ ਜੀ, ਸਰ ਮੇਰਾ ਸਵਾਲ ਹੈ, ਤੁਹਾਡੇ ਵੱਲੋਂ ਕਿੰਨੇ ਆਗੂ ਆ ਜਿਹੜੇ ਇਹ ਬਿੱਲ ਬਣਨ ਵੇਲੇ ਉਸ ਪ੍ਰਕਿਰਿਆ ਵਿੱਚ ਸ਼ਾਮਲ ਹੋਏ ਸੀ ਜਾਂ ਨਹੀਂ? ਦੇਖੋ, ਸਾਡੇ ਆਗੂ ਤਾਂ ਨੀ ਹੋਏ, ਸਾਡੇ ਵੱਲੋਂ ਤਾਂ RS ਬਾਇਸ ਐਡਵੋਕੇਟ ਹੋਏ, ਉਹ ਵੀ ਲੇਟ ਆ ਕੇ ਹੋਏ, ਕਿਉਂਕਿ ਥੋੜਾ ਜਿਹਾ ਇਸ ਕਿਸਮ ਦਾ ਸੀ ਜਿਹੜੇ, ਮਤਲਬ ਮੈਂ ਬਹੁਤੀ ਡਿਟੇਲ 'ਚ ਗੱਲ ਨੀ ਕਰਨਾ ਚਾਹੁੰਦਾ। ਇਹ ਜੀ ਪੰਜਾਬ ਜਿਹੜੇ ਹੈਗੇ ਨੇ ਨੰਦਾ ਜੀ, ਉਹਨਾਂ ਦੀ ਯੋਗਤਾ ਬਾਰੇ ਸ਼ਾਇਦ ਗੁਜ਼ਾਰਾ ਜੀ ਜ਼ਿਆਦਾ ਦੱਸ ਦੇਣ, ਪਰ ਮੈਂ ਇੱਕ ਸਵਾਲੀ ਦਾ ਨਿਸ਼ਾਨ ਲਾਉਂਦਾ ਉਹਨਾਂ ਦੀ ਯੋਗਤਾ ਬਾਰੇ, ਇਸ ਕਰਕੇ ਵੀ ਕੁਛ ਉਲਟਾਈਆਂ ਰਹਿ ਸਕਦੀਆਂ ਨੇ। ਜੇ ਮਤਲਬ ਥੋੜਾ ਜਿਹਾ ਸਮਾਂ ਘੱਟ ਸੀ, ਜੇ ਅਸੀਂ ਆਪਦੇ ਐਡਵੋਕੇਟਸ ਨੂੰ ਪਹਿਲਾਂ ਹੋਰ ਤੇਜ਼ੀ ਨਾਲ ਇਨਵੋਲਵ ਕਰ ਲੈਂਦੇ, ਆਪਦੇ ਸੁਜੈਸ਼ਨ ਦੇ ਦਿੰਦੇ, ਤਾਂ ਹੋਰ ਚੰਗੀ ਗੱਲ ਸੀ। ਪਰ ਸਾਨੂੰ ਇਹ ਲੱਗਦਾ ਵੀ ਇਹ ਸੰਕੇਤਕ ਦੇ ਰਾਸ਼ੀਓ ਗਦਾਰਾ ਜੀ ਦੀ ਜਿਹੜੀ ਗੱਲ ਕੀਤੀ ਉਹਨਾਂ ਨੇ, ਜਿਹੜੀ ਕਿ ਮੈਨੂੰ ਕਰਨੀ ਚਾਹੀਦੀ, ਸਾਡੀ ਗੱਲ ਕੀਤੀ ਵੀ ਇਹ ਜੋ ਕੁਛ ਹੋਇਆ ਇਹ ਸਾਡੇ ਇੱਥੋਂ ਤੱਕ ਕਹਿੰਦੇ ਰੇਲ ਰੋਕੋ ਵਾਲੇ ਅਲਟੀਮੇਟਮ ਦਿੰਦੇ ਰਹੇ। ਅਸੀਂ ਪਹਿਲਾਂ 15 ਤੱਕ ਅਲਟੀਮੇਟਮ ਦਿੱਤਾ, 14 ਨੂੰ ਕੈਬਨਿਟ ਵੇਖ ਕੇ ਫਿਕਸ ਕੀਤੀ 19 ਦੀ, ਫਿਰ ਅਸੀਂ 20 ਤੱਕ ਅਲਟੀਮੇਟਮ ਦਿੱਤਾ, ਫਿਰ ਅਸੀਂ 20 ਤੱਕ ਇਹ ਵੀ ਚੱਲੂਗਾ ਅਲਟੀ, ਉਹਦੀ ਬੇਨਤੀ ਸੀ ਗੁਡਸ ਟ੍ਰੇਨ ਵਾਲੀ, ਅਸੀਂ ਕਿਹਾ ਅਸੀਂ ਪਹਿਲਾਂ ਤੁਸੀਂ ਕਰੋ ਪਾਸ। ਫਿਰ ਜਦੋਂ ਉਹਨਾਂ ਨੇ ਦੋ ਦਾ ਸੈਸ਼ਨ ਕਰਤਾ ਤਾਂ ਅਸੀਂ ਜਾਂ 20 ਤੱਕ ਅਲਟੀਮੇਟ ਸੀ, 21 ਤੱਕ ਅਲਟੀਮੇਟ ਹੋ ਗਿਆ। ਇਹ ਕਿਸਾਨਾਂ ਦੇ ਸੰਘਰਸ਼ ਦੇ ਅਲਟੀਮੇਟਮ ਕਰਕੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ, ਉਸੇ ਕਰਕੇ ਹੀ 117 ਦੇ ਵਿੱਚੋਂ 2 BJP ਦੇ ਛੱਡ ਕੇ 115 MPs ਦੇ ਕਿਸੇ ਵੀ ਪਾਰਟੀ ਦੇ ਨੇ, ਉਹਨਾਂ ਨੇ ਉਹਦੇ ਤੇ ਅੰਗੂਠੇ ਲਾਏ ਨੇ। ਅੰਗੂਠੇ ਲਾ ਕੇ ਉਹ ਜਾ ਕੇ ਮਤਲਬ ਸੈਂਟਰ ਗੌਰਮੈਂਟ ਦੇ ਦਫ਼ਤਰ 'ਚ, ਸੈਂਟਰ ਗੌਰਮੈਂਟ ਦਾ ਦਫ਼ਤਰ ਹੈ ਬੋਲੇ ਗਵਰਨਰ ਹਾਊਸ, ਜਿਹੜਾ ਸੈਂਟਰ ਗੌਰਮੈਂਟ ਦਾ ਨੋਮੀ ਨਹੀਂ ਹੈ, ਉਹ ਰਾਸ਼ਟਰਪਤੀ ਕੋਲ ਜਾਂਦਾ, ਸੁਪਰੀਮ ਕੋਰਟ ਦਾ ਵੱਖਰੀ ਗੱਲ ਆ। ਉਹਨਾਂ ਦੇ ਅੰਗੂਠੇ ਵਾਲੇ ਜਿਹੜੇ ਚਲੇ ਗਏ ਨੇ, ਇਹ ਸਾਡੀ ਜਿੱਤ ਆ ਬਿਲਕੁਲ, ਅਸੀਂ ਉਹਨਾਂ ਦੇ ਇਸ ਪੱਖੋਂ 115 ਧੰਨਵਾਦ ਕਰਦਾ। ਬਾਕੀ ਜਿਹੜੀ ਆ ਉੱਪਰ ਲੜਾਈ ਹੈ ਨਾ, ਉਹ 2022 ਦੀ ਇਲੈਕਸ਼ਨਾਂ ਕਰਕੇ, ਬਾਅਦ 'ਚ ਆ ਕੇ ਆਮ ਆਦਮੀ ਪਾਰਟੀ ਕੁਛ ਕਹਿ ਰਹੀ ਹੈ, ਕਾਂਗਰਸ ਕੁਛ ਕਹਿ ਰਹੀ ਹੈ, ਅਕਾਲੀ ਕੁਛ ਕਹਿ ਰਹੇ, ਉਹਨਾਂ ਦਾ 2022 ਦੀ ਇਲੈਕਸ਼ਨਾਂ ਵੱਲ ਧਿਆਨ ਹੈ। ਚਲੋ, ਹਾਂ, ਤੁਸੀਂ ਪੁਆਇੰਟ 'ਤੇ ਆ ਗਏ ਸਾਰਾ। ਚਲੋ, ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ। ਮਸਲਾ 2022 ਦਾ, ਪਰ 2022 ਦੇ ਵਿਚਾਲੇ ਕਿਸਾਨ ਜਥੇਬੰਦੀਆਂ ਦੀ ਗੱਲ ਕਿੰਨੀ ਸੁਣੀ ਜਾ ਰਹੀ ਹੈ, ਇਹਨਾਂ ਦੀਆਂ ਮੰਗਾਂ ਕਿੰਨੀਆਂ ਮੰਨੀਆਂ ਜਾਣਗੀਆਂ, ਇਹਨਾਂ ਨੂੰ ਕੀ ਹਾਸਲ ਹੋਵੇਗਾ, ਸਾਡਾ ਸਵਾਲ ਇਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੜੇ ਸਧਾਰਨ ਸਵਾਲਾਂ ਦੇ ਨਾਲ, ਬਹੁਤ ਹੀ ਸਧਾਰਨ ਸ਼ਬਦਾਂ ਦੇ ਜਿਹੜੇ ਜਵਾਬ ਮਿਲਦੇ ਪਏ ਆ, ਉਸ ਦੇ ਜ਼ਰੀਏ ਇਸ ਪੂਰੇ ਮੁੱਦੇ ਨੂੰ, ਪੂਰੇ ਮਸਲੇ ਨੂੰ ਸਮਝ ਸਕੀਏ। ਸਿਆਸਤ ਤਾਂ ਰੋਜ਼ ਹੁੰਦੀ ਆਉਣੀ ਆ, ਮੈਂ ਵੀ ਕੱਲ੍ਹ ਨੂੰ ਸਿਆਸਤਦਾਨਾਂ ਨੂੰ ਬਿਠਾ ਕੇ ਉਹਨਾਂ ਨਾਲ ਵੀ ਡਿਬੇਟ ਕਰ ਲਵਾਂਗਾ। ਬ੍ਰੇਕ ਤੋਂ ਵਾਪਸ ਆ ਰਿਹਾ। ਕੇਂਦਰ ਦੇ ਖੇਤੀ ਕਾਨੂੰਨਾਂ ਖਿਲਾਫ ਪੰਜਾਬ ਦੇ ਸੋਧ ਬਿੱਲਾਂ ਦਾ ਅਸਲ ਟਾਰਗੇਟ ਕੀ ਹੈ? ਡਾਕਟਰ ਗਿਆਨ ਸਿੰਘ ਜੀ, ਜਗਮੋਹਨ ਸਿੰਘ ਹਰਾ ਨੇ ਉਸ ਜਗ੍ਹਾ 'ਤੇ ਹੱਥ ਰੱਖ ਦਿੱਤਾ ਜਿਹੜੀ ਜਗ੍ਹਾ ਤੋਂ ਵਾਰ ਵਾਰ ਸਵਾਲ ਆ ਰਿਹਾ, 2022। ਡਾਕਟਰ ਗਿਆਨ ਸਿੰਘ, ਮੇਰਾ ਸਵਾਲ ਇਹ ਹੈ ਸਰ ਕਿ ਜਿਹੜੀਆਂ ਧਿਰਾਂ ਹੁਣ ਰੌਲਾ ਪਾ ਰਹੀਆਂ ਕਿ ਸੋਧ ਬਿੱਲ ਨਹੀਂ ਹੋਣੇ ਚਾਹੀਦੇ ਸੀਗੇ, ਅਮੈਂਡਮੈਂਟ ਨਹੀਂ ਹੋਣੀ ਚਾਹੀਦੀ ਸੀ, ਸੂਬਾ ਆਪਦੇ ਬਿੱਲ ਲੈ ਕੇ ਆਉਂਦਾ, ਡਾਕਟਰ ਗਿਆਨ ਸਿੰਘ ਇਹ ਮੰਗ ਵਾਜਬ ਹੈ? ਇਹ ਮੈਨੂੰ ਲੱਗਦਾ ਕਿ ਜਿਹੜਾ ਕੁਛ ਕਰਤਾ ਇਹ ਬਹੁਤ ਵਧੀਆ, ਇਹ ਲੋਕ ਦਬਾ ਕਰਕੇ ਹੋਇਆ, ਕਿਸਾਨਾਂ ਦੇ ਸੰਘਰਸ਼ ਕਰਕੇ ਹੋਇਆ। ਪਰ ਇੱਥੇ ਇੱਕ ਨਾਲ ਮੈਂ ਗੱਲ ਇਹ ਵੀ ਕਹਿਣਾ, ਜਗਮੋਹਨ ਸਿੰਘ ਹੁਣੀ ਬੈਠੇ ਆ, ਇਹ ਕਿਸਾਨਾਂ 'ਚ ਵੀ, ਕਿਸਾਨ ਜਥੇਬੰਦੀਆਂ 'ਚ ਵੀ ਜਿਹੜੀ ਲੱਠ ਮਾਰ ਅਤੇ ਜੱਟਵਾਦ ਦੀ ਇਹ ਬੋ ਆਉਂਦੀ ਹੈ, ਇਹ ਜਿਹਦੇ ਕਰਕੇ ਸਾਡੇ ਖੇਤ ਮਜ਼ਦੂਰ ਅਤੇ ਜਿਹੜਾ ਹੈਗਾ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਵਾਲੇ ਕਈ ਵਾਰੀ ਦੁੱਖ ਤਕਲੀਫ ਝੱਲਦੇ ਆ, ਜਿਸ ਤਰ੍ਹਾਂ ਉਹਨਾਂ ਨੇ ਹੁਣ ਕਿਸਾਨ ਜਥੇਬੰਦੀਆਂ ਨਾਲ ਕੋਆਪਰੇਟ ਕੀਤਾ ਵਡੇਰੇ ਹਿੱਤਾਂ ਲਈ। ਇੱਧਰ ਜਿੱਥੇ ਅਸੀਂ ਦੂਜੀਆਂ ਰਾਜਸੀ ਪਾਰਟੀਆਂ ਦੀ ਗੱਲ ਕਰਦੇ ਹਾਂ, ਇਹਨਾਂ ਨੂੰ ਵੀ ਸੋਚਣਾ ਪਊਗਾ ਕਿ ਇਹ ਵੀ ਆਪਦੇ ਸੰਘਰਸ਼ ਨੂੰ ਸ਼ਾਂਤਮਈ ਅਤੇ ਲੋਕਤੰਤਰਕ ਢੰਗ ਨਾਲ ਚਲਾਉਣ ਲਈ, ਅਤੇ ਜਿਹੜੇ ਬੰਦੇ ਨਾਲ ਲੱਗੇ ਜਾਂ ਜਥੇਬੰਦੀਆਂ ਲੱਗੀਆਂ ਨੇ, ਵਰਗ ਲੱਗੇ ਨੇ, ਉਹਨਾਂ ਦੇ ਹਿੱਤਾਂ ਦਾ ਵੀ ਖਿਆਲ ਕਰਨ ਕਿ ਇਕੱਲਾ ਕਿਸਾਨ ਸੰਘਰਸ਼ ਨਾ ਰਹੇ, ਲੋਕ ਸੰਘਰਸ਼ ਹੀ ਰਹੇ, ਇਹ ਇਕੱਲਾ ਪੰਜਾਬ ਦਾ ਸੰਘਰਸ਼ ਨਾ ਰਹੇ, ਇਹ ਪੂਰੇ ਦੇਸ਼ ਦਾ ਸੰਘਰਸ਼ ਹੋਵੇ। ਜਿਹੜੀਆਂ ਦੂਜੀਆਂ ਰਾਜਸੀ ਪਾਰਟੀਆਂ ਨੇ, ਉਹ ਤਾਂ ਜਿਸ ਤਰ੍ਹਾਂ ਦਾ ਇਹਨਾਂ ਦਾ ਸੰਘਰਸ਼ ਚੱਲ ਰਿਹਾ, ਉਹ ਤਾਂ ਆਉਣ ਵਾਲੇ ਟਾਈਮ 'ਚ ਮੇਰੇ ਖਿਆਲ ਹੈ ਕਾਫੀ
सहयोग दिता बहुत वधिया सर जिहड़ी तुहाडे कमेंट है ना सर विरोधी धिरां नूं सर सदन दे बाहर पसंद नहीं आउंदे वो कहिंदे वी कैप्टन अमरिंदर सिंह धोखा कर रहे सारे नाल चलो देखो पता की है वो विरोधी धिरां ने जिस तरह जगमोहन उन्होंने दस्या 2022 दे हिसाब नाल उहदे बयान देने ने यह मैं तो लगता है कि पंजाब पहला सूबा है जिथे ये संघर्ष ने यह जिहड़े बिल ने लिया के पास करवाते हुण दूजे सूबे इधर नूं आ रहे हैं जे इन्हां च कुछ ऊणताइयां रह गईआं ने जिस तरह एडवोकेट साहब ने दस्या जां जगमोहन सिंह ने दस्या यह आने वाले टाइम च वह जिहड़ियां ऊणताइयां वह भी दूर हो जाणगीआं गल तो यह है कि यह संघर्ष किन्ना लंबा किन्ना शांतमय ते किन्ना लोकतांत्रिक ढंग नाल चलदा है ठीक है जी उदार साहब जगमोहन सिंह ने एक सवाल किया मैं जगमोहन सिंह का सवाल लै रहा उन्होंने कहा भी ए जी साहब की योग्यता बारे राजीव गुदारा जी दस सकते हैं सर मैनू एक सवाल का जवाब दे दो तुसी भी जो ये योग्यता के सवाल उठाते हैं उदों इउं लगता है कि जान बुझ के ये नुक्ते आ जिहड़े रखे गए हैं जिन्हां ते तुसी सवाल खड़े कर रहे हो गुदारा साहब देखो जी इंटरप्रिटेशन हो सकती है मैं ना ज्ञान सिंह जी तो एक गल सीखी मैं याद है जगमोहन जी और जो ए आई के सी सी का पूरा अभियान शुरू किया दो बिल लाभकारी मुल ते कर्ज मुक्ति दे दो बिल प्राइवेट बिल पेश किए उदो ज्ञान सिंह जी कई बार तुहाडे ही चैनल ते असीं मिले इन्हां दा आर्गूमेंट सी काफी नहीं गए क्योंकि ए दे नाल बहुत सारा किसान बहुत बड़ा किसान है जिहड़ा मंडी तक जा ही नहीं सकता जिहदे कोल इन्नी फसल ही नहीं हुंदी उह की करेगा उहदा की होएगा ते मैनूं लगदा जिहड़ा इन्हां दा उह कंसर्न सी मैं उसे कंसर्न के मुताबिक अच गल कर रहा हैं एक पासे असीं कह सकते हैं जिन्ना हो गया उन्ना बहुत वधिया है दूजे पासे जिहड़े सवाल ने उन्हां नूं उठाना चाहिए कि नहीं हो चाहिए मेरे हिसाब नाल उन्हां दी भी गल लगातार होंदी रहनी चाहिए है जिवें ज्ञान सिंह जी भी करते रहे असीं सारे करते रहे हैं दूजी गल जिहड़ा असीं हुण जिहड़ा कानून आया सरकार ने जिहड़ा कहा इस हरियाणा पंजाब सरकार ने आपदा अमेंडमेंट लैके आई जदों कहा इन्हां ने पैरे विच कहा एंड वेयर इज द सेंट्रल गवर्नमेंट हैज इंट्रोड्यूस द ट्रेडिंग मैकेनिज्म थ्रू द सेंट्रल एक्ट दैट इज वल्नरेबल टू इंक्रोचमेंट एंड मैनिपुलेशन by vested corporate interest leaving the farmer open to the vagaries of market forces enna ne kya vulnerable hai matlab usi chapet ch aa sakda jehdi corporate companies ne oh chapet ch leh sakdiyan ne eh jehda khadsa jehda hai dar jehda aashanka jehdi hai lagatar ehi gal ho rahi hai us act de bare vi bahut sare gal karde log eh kehnde ne ki dekho ji kanun de dhara de vich eh kanun de vich ta eh line likhi nahi is kare tusi eh chintawan kyon vekh kar rahe ho main keh reha nahi jehde kanun di jehdi puri roop rekha hundi hai कानून बनाने में सहयोग दिता सर जगमोहन सिंह ने तो सवाल पूछा मैं तो उसका जवाब मांगदा पिया तुहाडे तों पोलिटिकल पार्टियां बारे नहीं नहीं सर जिहड़ा लीगल तुसी नुक्ते चकते पे हो भी आ कमी है चाह कमी है सर ਇਹ ਜਿਨ੍ਹਾਂ ਨੇ ਤਿਆਰ ਕੀਤਾ ਸਰ ਤੁਹਾਡੇ ਤੁਹਾਡੇ ਨਾਲ ਬਹਿੰਦੇ ਉਹ ਤੁਹਾਡੇ ਸਾਥੀ ਹੈ ਤੁਸੀਂ ਉਹਨਾਂ ਦੇ ਕੰਮਕਾਜ ਬਾਰੇ ਚੰਗੀ ਤਰ੍ਹਾਂ ਜਾਣਦੇ ਹੋ ਜਗਮੋਹਨ ਸਿੰਘ ਜੀ ਤਾਂ ਉਹ ਸਵਾਲ ਕਰਦੇ ਪਏ ਸਰ ਮੈਂ ਤਾਂ ਉਹ ਜਵਾਬ ਮੰਗਦਾ ਪਿਆ ਤੁਹਾਡੇ ਤੋਂ ਬੜੀ ਸਵਾਲ ਠੀਕ ਨਹੀਂ ਗਾ ਤੁਹਾਡਾ ਇਸ ਕਰਕੇ ਠੀਕ ਨਹੀਂ ਗਾ ਕਿ ਇਹਨਾਂ ਨੇ ਬੈਂਸ ਸਾਹਿਬ ਦੀ ਗੱਲ ਕੀਤੀ ਮੈਂ ਜਾਣਦਾ ਬੈਂਸ ਸਾਹਿਬ ਨੂੰ ਬਹੁਤ ਚੰਗੀ ਤਰ੍ਹਾਂ ਮੇਰੇ ਬਹੁਤ ਨਜ਼ਦੀਕ ਨਹੀਂ ਬੈਂਸ ਸਾਹਿਬ ਵਾਲਾ ਸਵਾਲ ਨਹੀਂ ਇਹਨਾਂ ਨੇ ਕੀਤਾ ਸਰ ਇਹ ਏਜੀ ਸਾਹਿਬ ਦਾ ਸਵਾਲ ਕਰ ਰਿਹਾ ਹੈ ਇਹਨਾਂ ਨੇ ਕੀਤਾ ਮੈਂ ਤੁਹਾਨੂੰ ਵੀ ਤੇ ਇਹਨਾਂ ਨੂੰ ਜਵਾਬ ਦੇ ਰਿਹਾ ਸਾਰੇ ਜਿਹੜੇ ਸਰੋਤਾਂ ਨੇ ਉਹਨਾਂ ਨੂੰ ਵੀ ਉਹਨਾਂ ਦੀ ਕਮਿਟਮੈਂਟ ਜਨਤਾ ਦੇ ਪ੍ਰਤੀ ਜਨ ਹਿਤਾਂ ਦੇ ਪ੍ਰਤੀ ਮਾਨਵ ਅਧਿਕਾਰਾਂ ਦੇ ਪ੍ਰਤੀ ਉਹਨਾਂ ਦੀ ਜਿਹੜੀ ਕਮਿਟਮੈਂਟ ਹੈ ਉਹ ਤੇ ਸਵਾਲ ਨਹੀਂ ਹੋ ਸਕਦਾ ਨਹੀਂ ਗੁਦਾਰਾ ਸਾਹਿਬ ਮੈਂ ਕਰੈਕਟ ਕਰ ਦਵਾਂ ਬੈਂਸ ਸਾਹਿਬ ਦਾ ਸਵਾਲ ਨਹੀਂ ਕੀਤਾ ਜਾ ਰਿਹਾ ਏ ਜੀ ਦਾ ਸਵਾਲ ਕੀਤਾ ਜਾ ਰਿਹਾ ਠੀਕ ਹੈ ਜਗਮੋਹਨ ਸਿੰਘ ਜੀ ਮੈਂ ਉਹੀ ਸਵਾਲ ਕਰ ਰਿਹਾ ਮੈਂ ਤਾਂ ਹੀ ਕਰੈਕਟ ਕਰਦਾ ਪਿਆ एजी साहब का सवाल कर रहे हैं गुदारा साहब है जी एजी साहब का सवाल हो रहा है सर एडवोकेट कर रहे हो सॉरी मैं सोचा तुसी नहीं साहब दी गल कर रहे हो मैनु ही लगदा है मैं बैंस साहब नु सैल्यूट हां मैं भी सैल्यूट कर रहा सर ये हो सकता है कि बैंस साहब नु समय कट मिलया होवे उनां दी गल नु किन्ना सुनया गया मैनु नहीं पता मेरे नहीं वो कह रहे जगमोहन सिंह जी कह रहे हैं कहंदे अखीरले समय में शामिल होया हो कह रहे हो एजी साहब दी गल कर रहे हैं सर हां जी एजी साहब अरे एजी ए बी सी डी जोड़ा भी होवे एजी सरकार दे मुताबिक चलता है एजी सरकार दे मुताबिक ही काम करता है ते जिहड़े हुण एजी साडे ने इन्हां बारे भी बहुत सारे सवाल पहला भी उठते रहे ने इस करके ये कह देना कि उन्होंने लीगल किया है उन्होंने आपदी सरकार दे नूं खुश करन वास्ते सरकार दे इरादियां दे मुताबिक उन्हूं शब्दी ढांचा दिता है इस करके मन लेना कि उन्होंने तो जनहित नूं सामने रख के इहनूं शब्द दिते ने जे किया होंदा ते एमएसपी ना मिलण ते 3 साल की सजा होएगी इस प्रोविजन दे विच
ਇਫ ਐਂਡ ਬਟਸ ਨਾ ਹੁੰਦੇ ਤੇ ਫਿਰ ਪੋਸਟ ਨਾ ਛਪਦੇ ਸਰਕਾਰ ਵੱਲੋਂ। ਇਸ ਕਰਕੇ ਸਰਕਾਰ ਜੋ ਚਾਹੁੰਦੀ ਸੀ ਉਹਨੂੰ ਸਮਾਰਟਲੀ ਸ਼ਬਦਾਵਲੀ ਦਿੱਤੀ ਗਈ। ਇਸ ਕਰਕੇ ਏਜੀ ਸਾਹਿਬ ਨੇ ਕੀ ਕੀਤਾ ਮੈਂ ਉਹਦੇ ਬਾਰੇ ਨਹੀਂ ਕਹਿ ਰਿਹਾ, ਏਜੀ ਸਾਹਿਬ ਉਹੀ ਕਰਦੇ ਨੇ ਜਿਹੜੀ ਸਰਕਾਰ ਚਾਹੁੰਦੀ ਹੈ। ਕਾਨੂੰਨ ਦੇ ਨੂੰ ਪੜਨ ਤੋਂ ਬਾਅਦ ਉਹਤੇ ਜਿਹੜੇ ਸਵਾਲ ਨੇ ਉਹ ਸਵਾਲ ਰੱਖਣੇ ਚਾਹੀਦੇ ਨੇ, ਉਹ ਉਠਾਉਣੇ ਚਾਹੀਦੇ ਨੇ। ਮੈਂ ਅੱਗੇ ਤੁਹਾਨੂੰ ਕਹਿ ਰਿਹਾ ਸੀ ਜਿਹੜੀ ਵਲਨਰੇਬਿਲਿਟੀ ਦੀ ਗੱਲ ਇਸ ਕਾਨੂੰਨ ਦੇ ਪ੍ਰੀਫੇਸ 'ਚ ਲਿਖੀ ਹੈ, ਉਸੇ ਤਰ੍ਹਾਂ ਦੀ ਸ਼ੰਕਾਵਾਂ ਚਿੰਤਾਵਾਂ ਜੇ ਇਹਨਾਂ ਕਾਨੂੰਨਾਂ ਬਾਰੇ ਹੈ ਉਹ ਵੀ ਰੱਖਣੀ ਚਾਹੀਦੀ ਹੈ। ਜੇ ਅਸੀਂ ਪੈਨਲ ਤੇ ਆ ਕੇ ਇਹ ਗੱਲ ਕਰਨੀ ਛੱਡ ਦਈਏ ਤੇ ਫਿਰ ਮੈਨੂੰ ਲੱਗਦਾ ਗੀਤਕਾਰ ਹੋ ਜਾਵਾਂਗੇ ਜਾਂ ਫਿਰ ਸਿਰਫ ਆਲੋਚਕ ਹੋ ਜਾਵਾਂਗੇ। ਨਹੀਂ ਠੀਕ ਠੀਕ ਹੈ, ਠੀਕ ਕਹੀਏ ਜਿਹਨੇ ਸਵਾਲ ਉਹ ਸਵਾਲ ਵੀ ਰੱਖੀਏ। ਠੀਕ ਹੈ ਬਦਰ, ਠੀਕ ਸਮਝ ਦੇ ਮੁਤਾਬਿਕ ਇਹਨੂੰ ਰੱਖਣਾ ਇੱਕ ਪੈਨਲਿਸਟ ਦਾ ਇੱਕ ਸਾਰਜਨਿਕ ਜੀਵਨ ਦੇ ਵਿੱਚ ਵਿਚਰਨ ਵਾਲੇ ਬੰਦੇ ਦਾ ਫਰਜ਼ ਬਣਦਾ। ਠੀਕ ਠੀਕ ਹੈ ਜਗਮੋਹਨ ਸਿੰਘ ਜੀ, ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਜਗਮੋਹਨ ਸਿੰਘ ਜੀ, ਇਹਦਾ ਮਤਲਬ ਸੂਬਾ ਸਰਕਾਰ ਤੇ ਕੇਂਦਰ ਸਰਕਾਰਾਂ ਦੋਨੋਂ ਹੀ ਆਪਦੇ ਆਪਦੇ ਤਰੀਕੇ ਨਾਲ ਕਿਸਾਨ ਅੰਦੋਲਨ ਨੂੰ ਚਲਾਉਣ ਦੀ ਕੋਸ਼ਿਸ਼ ਵਿੱਚ ਹੈ? ਇੱਕ ਤਾਂ ਕਹਿੰਦੀ ਹੈ ਕਿ ਕਿਸਾਨ ਅੰਦੋਲਨ ਹੈ ਜਿਹੜਾ ਖਤਮ ਹੋਣਾ ਚਾਹੀਦਾ, ਇੱਕ ਕਹਿੰਦੀ ਹੈ ਵੀ ਅਸੀਂ ਵੈਸੇ ਨਾਲ ਹੈ ਪਰ ਅਸੀਂ ਇੰਨੀਆਂ ਕੁ ਸੌਦਾ ਕਰ ਸਕਦੇ, ਤੂੰ ਜ਼ਿਆਦਾ ਨਹੀਂ ਕਰ ਸਕਦੇ। ਜਗਮੋਹਨ ਸਿੰਘ ਜੀ ਸ਼ਤਾਨੀ ਜੀ, ਦੇਖੋ ਜਿੱਦਾਂ ਅਥੋਰੀਟੇਰੀਅਨ ਸੈਂਟਰਲਿਜ਼ਮ ਮੋਦੀ ਦੇ 14 ਵੇਲੇ ਆਇਆ ਸੀ ਜਾਂ 19 ਦੇ ਵਿੱਚ ਹੋਰ ਜ਼ਿਆਦਾ ਜਿਹੜੀ ਹੈਂਕੜਬਾਜ਼ ਆ, ਜਿਹੜੀ ਮੋਟੇ ਜੇ ਆਪਾਂ ਕਿਸਾਨੀ ਦੇ ਸ਼ਬਦਾਵਲੀ ਦੀ ਗੱਲ ਕਰੀਏ ਤੇ ਜਿਹੜਾ ਮੋਦੀ ਆ, ਦੇਖੋ ਮੋਦੀ ਦੇ ਮਿਨੋਰਟੀਜ਼ ਨੂੰ ਕੁੱਠੇ ਲਾਉਣ ਲਈ, ਦਲਿਤਾਂ ਨੂੰ ਕੁੱਠੇ ਲਾਉਣ ਲਈ, ਡੈਮੋਕਰੇਟ ਰਾਈਟਸ, ਹਿਊਮਨ ਰਾਈਟਸ ਦੇ ਪੈਰੋਕਾਰਾਂ ਨੂੰ ਯੂਪੀਏ ਅੰਦਰ ਕਰਨ ਲਈ ਕੋਈ ਬੜੀ ਹੱਦ ਬੰਨਾ ਛੱਡਿਆ ਹੀ ਨਹੀਂ। ਤੇ ਫਿਰ ਦੂਜਾ ਵਰਲਡ ਬੈਂਕ ਦਾ ਜਿਹੜਾ ਏਜੰਡਾ ਆਇਆ ਜਿਹੜਾ ਬਾਲੀ ਦੇ ਵਿੱਚ ਇਹਨਾਂ ਨੇ ਸਾਈਨ ਕੀਤਾ ਸੀ ਇੰਡੀਆ ਗੌਰਮੈਂਟ ਨੇ, ਤੇ ਉਹਨੂੰ ਜਿੰਨੀ ਤੇਜ਼ੀ ਨਾਲ ਲਾਗੂ ਕੀਤਾ ਇਹਨੇ ਵਿਸ਼ਵ ਵਪਾਰ ਸੰਸਥਾ ਨੂੰ, ਸੱਚ ਤਾਂ ਰਾੜ ਹੋਇਆ ਕੇਂਦਰ ਸਟੇਟ ਦੇ ਮਿਨਿਸਟਰ ਕਹਿ ਰਹੇ ਨੇ ਵਿਸ਼ਵ ਵਪਾਰ ਸੰਸਥਾ ਦਾ ਬਿਲਕੁਲ ਇਹ ਬਣ ਗਿਆ ਸਾਡੀ ਕਾਂਗਰਸ ਜਿਹੜਾ ਕਿ ਵਿਸ਼ਵ ਵਪਾਰ ਸੰਸਥਾ ਦੇ ਪੌਂਸਿਆਂ ਲਿਆਉਂਦਾ ਪੌਂਗਰ ਇੱਥੇ, ਉਹ ਇਹ ਗੱਲ ਕਹਿ ਰਿਹਾ ਉਹ ਮੋਦੀ ਅਸੀਂ ਬੜੇ ਅਸੀਂ ਇਹ ਪ੍ਰਾਪਤੀ ਆ ਲੋਕ ਸੰਘਰਸ਼ ਦੀ, ਅਜੇ ਜਿਹੜਾ ਕੰਢੀ ਸੀ ਮੈਂ ਗਿਆਨ ਸਿੰਘ ਦਾ ਸਿਰ ਮੱਥੇ ਵੀ ਕਿਸਾਨਾਂ ਦੇ ਜਥੇਬੰਦੀ ਆ ਜੱਟਵਾਦ ਜਾਂ ਮਤਲਬ ਧਨੀ ਕਿਸਾਨ ਦੇ ਰੀਪ੍ਰਜੈਂਟ ਹੋ ਕੇ ਜਿਹੜੇ ਥੱਲੇ ਵਾਲੇ ਗਰੀਬ ਕਿਸਾਨ ਨੇ ਜਾਂ ਖੇਤ ਮਜ਼ਦੂਰ ਨੇ ਜਾਂ ਮੰਡੀ ਦੇ ਜੁੜੇ ਮਜ਼ਦੂਰ ਨੇ ਉਹਨਾਂ ਦਾ ਸਾਂਝ ਬਹੁਤ ਘੱਟ ਪਾ ਰਹੇ ਪਿਛਲੇ ਸਮੇਂ ਤੋਂ, ਇਹਦੀ ਆਲੋਚਨਾ ਹੈਗੀ ਆ। ਪਰ ਸਾਰੇ ਰਲ ਕੇ ਇਹ ਜ਼ਰੂਰ ਮਜ਼ਬੂਤ ਕਰ ਮੋਦੀ ਨੂੰ ਕੀਤਾ ਸਾਰੀ ਲੋਕਾਈ ਦੇ ਵੀ ਰਾਣੀ ਅੱਧਾ ਕੱਜ, ਇਹ ਕੋਈ ਸ਼ਬਦ ਨਹੀਂ ਸੀ ਕਹਿ ਰਿਹਾ ਜਦੋਂ ਦਾ ਮੋਦੀ ਆਇਆ, ਉਹਨੂੰ ਕੱਦ ਤੱਕ ਸਾਡੀ ਸੰਘਰਸ਼ ਰਿਹਾ। ਔਰ ਅਸੀਂ ਇਹ ਵੀ ਗੱਲ ਕਰ ਰਹੇ ਹਾਂ ਅੱਜ ਥੋੜੀ ਬਹੁਤ ਸ਼ਰਾਰਤ ਵੀ ਹੋਈ ਆ ਪੰਜਾਬ ਦੇ ਵਿੱਚ ਵੀ, ਤੂੰ ਦਲਿਤਾਂ ਨੂੰ ਦਲਿਤਾਂ ਦਾ ਪੱਤਾ ਖੇਡਣ ਲਈ ਮਤਲਬ ਸਾਪਰਾ ਸਾਹਿਬ ਬਹੁਤ ਤੇਜ਼ ਦੇ ਉਹਨਾਂ ਨੇ ਦਲਿਤਾਂ ਦਾ ਮਾਰਚ ਸ਼ੁਰੂ ਕੀਤਾ, ਇੱਕ ਸਾਡੇ ਕਲੈਸ਼ ਵੀ ਕਰਾਇਆ ਥੋੜਾ ਬਹੁਤਾ ਲਾਠੀ ਚਾਰਜ ਉਹ ਵੀ ਹੋਈ ਆ, ਉਹ ਤੋਂ ਅਸੀਂ ਬੜੇ ਸਚੇਤ ਆ ਮਤਲਬ ਇੱਕ ਇੱਕ ਮਿੰਟ ਨਾਲ ਟੱਚ ਰਹੇ ਆ ਕਿ ਕੋਈ ਵੀ ਕਿਸਾਨ ਦਲਿਤ ਸਾਡੇ ਪੁਰਾਣੇ ਦਲਿਤਾਂ ਨੂੰ ਅਸੀਂ ਨਾਲ ਲੈਣਾ ਇਸ ਸੰਘਰਸ਼ ਦੇ ਵਿੱਚ। ਚਲੋ ਕੱਲੀ ਕੱਲੀ ਨਾਲ ਸਾਡੇ ਆ ਰਹੇ ਨੇ, ਠੀਕ ਹੈ ਜਗਮੋਹਨ ਸਿੰਘ ਜੀ, ਕੱਲੀ ਕੱਲੀ ਖਬਰ ਤੇ ਤੁਹਾਡੀ ਨਜ਼ਰ ਕੀਤਾ ਕੋਈ ਇਸ ਗੱਲ ਦਾ ਰੌਲਾ ਨਹੀਂ ਆ, ਇਹਨੇ ਜੋ ਸੂਬਾ ਸਰਕਾਰ ਵਿੱਚ ਸੁੱਖ ਸਕੂਗੇ ਕੇਂਦਰ ਸਰਕਾਰ ਨੂੰ ਸੁੱਖ ਹੀ ਨਹੀਂ ਸਕੋਣਾ, ਅਸੀਂ ਤਾਂ ਸੰਵਿਧਾਨ ਦਾ ਉਹ ਹਿੱਸਾ ਜਿਹੜਾ ਕਾਲੇ ਜਿਹੜੇ ਬਲੈਕ ਕਲਾਸ ਦੇ ਉਹ ਤੱਕ ਦੇ ਸਾਨੂੰ ਉਹਨਾਂ ਨੇ ਜਿਹੜੇ ਕਹਿੰਦੇ ਬਾਪੂ ਤੂੰ ਕਿੱਥੇ ਸੀ ਜੋ ਜ਼ਮੀਨ ਖੋਈ ਜਾ ਰਹੀ ਸੀ, ਬਾਪੂ ਕਿੱਥੇ ਸੀ ਜੋ ਭਾਅ ਜਿਹੜਾ ਸੀ ਸਵਾਮੀਨਾਥ ਕਮਿਸ਼ਨ ਦਾ ਲਾਇਬੰਦ ਭਾਅ ਕੈਂਸਲ ਹੋ ਰਿਹਾ ਸੀ, ਇਸਦੀ ਅਸੀਂ ਤਾਂ ਆਰ ਪਾਰ ਦੀ ਲੜਾਈ ਲੜਾਂਗੇ। ਠੀਕ ਹੈ, ਇਹ ਕੱਲੀ ਕੱਲੀ ਖਬਰ 'ਤੇ ਤੁਸੀਂ ਨਜ਼ਰ ਰੱਖ ਰਹੇ ਹੋ ਜਗਮੋਹਨ ਸਿੰਘ। ਡਾਕਟਰ ਗਿਆਨ ਸਿੰਘ ਜੀ, ਆਪਾਂ ਚਰਚਾ ਸਮਾਪਤ ਕਰਨੀ ਆ, ਅਖੀਰ ਦੇ ਵਿੱਚ ਮੈਂ ਕੰਟਰੈਕਟ ਫਾਰਮਿੰਗ ਵਾਲਾ ਜ਼ਰੂਰ ਤੁਹਾਡੇ ਤੋਂ ਸਮਝਣਾ ਚਾਹੁੰਦਾ, ਕੰਟਰੈਕਟ ਫਾਰਮਿੰਗ ਕੇਂਦਰ ਦੀ ਕਾਨੂੰਨ ਕੀ ਕਹਿੰਦੇ ਆ ਅਤੇ ਪੰਜਾਬ ਦੇ ਸੋਧ ਬਿੱਲ ਕੀ ਕਹਿੰਦੇ ਆ? ਡਾਕਟਰ ਗਿਆਨ ਸਿੰਘ, ਦੇਖੋ ਕੰਟਰੈਕਟ ਫਾਰਮਿੰਗ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਕਣਕ ਅਤੇ ਚਾਵਲਾਂ 'ਚ ਤਾਂ ਮਤਲਬ ਉਸ ਤੋਂ ਘੱਟ ਉਹ ਨਹੀਂ ਕਰ ਸਕਣਗੇ, ਪਰ ਕੰਟਰੈਕਟ ਫਾਰਮਿੰਗ ਦੇ ਵਿੱਚ ਇਹ ਇੱਕ ਜਿਹੜਾ ਸੂਬੇ ਦਾ ਸੋਧ ਬਿੱਲ ਹੈ ਇਹ ਉਹਦੇ ਵਿੱਚ ਅਤੇ ਕੇਂਦਰ ਸਰਕਾਰ ਦੇ ਕਾਨੂੰਨ ਦੇ ਵਿੱਚ ਵੱਡਾ ਫਰਕ ਹੈ। ਕੇਂਦਰ ਸਰਕਾਰ ਦੇ ਕਾਨੂੰਨ ਅਨੁਸਾਰ ਜੇ ਕੋਈ ਇਹਨਾਂ 'ਚ ਝਗੜਾ ਹੁੰਦਾ ਕਿਸਾਨਾਂ ਅਤੇ ਜਿਹੜੀਆਂ ਕੰਟੈਕਟ ਕਰਦੀਆਂ ਫਰਮਾਂ ਨੇ ਜਾਂ ਕਾਰਪੋਰੇਸ਼ਨਾਂ ਨੇ ਤਾਂ ਉਹ ਰੀਕਨਸੀਲੇਸ਼ਨ ਲਈ ਐਸ ਡੀ ਐਮ ਦੇ ਲੈਵਲ 'ਤੇ ਅਤੇ ਉਸ ਤੋਂ ਬਾਅਦ ਅਪੀਲ ਡੀ ਸੀ ਦੇ ਲੈਵਲ 'ਤੇ ਖਤਮ ਹੋ ਜੂਗਾ। ਇਹਨਾਂ ਨੇ ਸਿਵਲ ਕੋਰਟ ਜਾਣ ਦਾ ਹੱਕ ਦਿੱਤਾ ਹੈਗਾ ਅਤੇ ਉਹ ਉਹਦੇ ਨਾਲੋਂ ਵਧੀਆ ਲੱਗਦਾ ਹੈਗਾ ਅਤੇ ਉਹਨਾਂ ਦੇ ਕੁਛ ਇੰਟਰਸਟ ਹੈ ਜਿਹੜੇ ਉਹਨੂੰ ਪ੍ਰੋਟੈਕਟ ਕਰੂਗਾ। ਅਰਜੀਵ ਦਾਰਾ ਸਾਹਿਬ, ਲਾਸਟ ਕਮੈਂਟ ਸਰ, ਫਟਾਫਟ ਪਲੀਜ਼। ਸਰ ਮੈਨੂੰ ਜਿਹੜੇ ਸਿਵਲ ਕੋਰਟ ਵਾਲਿਆਂ ਨੇ ਜਿਹੜੇ ਗਿਆਨ ਸਿੰਘ ਜੀ ਨੇ ਕਿਹਾ ਬਿਲਕੁਲ ਠੀਕ ਕਿਹਾ, ਪਰ ਪਿਛਲੇ ਦੌਰ ਦੇ ਵਿੱਚ ਸਿਵਲ ਕੋਰਟ ਦੀ ਜਿਹੜੀ ਪ੍ਰੋਸੀਡਿੰਗਸ ਤੇ ਸਿਵਲ ਕੋਰਟ ਦਾ ਜਿਹੜਾ ਅਸੀਂ ਅਨੁਭਵ ਹੈਗਾ ਉਹ ਬਹੁਤ ਉਮੀਦ ਨਹੀਂ ਕਰਦਾ। ਰਾਦਰ ਜਿਹੜੇ ਸੈਟਲਮੈਂਟ ਦੇ ਜਿਹੜੇ ਦੂਜੇ ਪ੍ਰੋਸੀਜਰ ਜਿਹੜੇ ਆ ਰਹੇ ਨੇ ਆਰ ਟੀ ਆਈ ਤੋਂ ਲੈ ਕੇ ਸਾਰੇ ਦੇ ਵਿੱਚ ਉਹਨਾਂ ਨੂੰ ਕਿਵੇਂ ਲਾਗੂ ਕਰਵਾਇਆ ਜਾਵੇ ਉਹ ਇੱਕ ਵੱਡੀ ਚੁਣੌਤੀ ਸਾਹਮਣੇ ਬਣ ਕੇ ਆ ਰਹੀ ਹੈ। ਦੂਜੀ ਗੱਲ ਜਿਹੜਾ ਐਸੈਂਸ਼ੀਅਲ ਕਮੋਡਿਟੀਜ਼ ਐਕਟ ਦੇ ਵਿੱਚ ਹੈ, ਮੈਂ ਉਹਦੇ ਇੱਕ ਪ੍ਰੋਵੀਜ਼ਨ ਪੜ੍ਹਨਾ ਚਾਹੁੰਦਾ ਸਰ। ਮੈਂ ਇਸ ਕਹਿੰਦਾ ਰਿਹਾ ਪੰਜਾਬ ਸਰਕਾਰ ਨੇ ਕੀਤਾ ਵੈਲਕਮ ਸਟੈਪ ਕਿ ਉਹਨਾਂ ਨੇ ਕੁਝ ਸੁਣੀ ਗੱਲ ਕਿਸਾਨਾਂ ਦੀ, ਪਰ ਉਹਦੇ ਸਵਾਲ ਵੇਖੋ ਤੁਸੀਂ ਜਿਹੜਾ ਕੇਂਦਰ ਸਰਕਾਰ ਨੇ ਪ੍ਰੋਵੀਜ਼ੋ ਲਾਇਆ ਸਪੈਸ਼ਲ ਪ੍ਰੋਵੀਜ਼ਨ ਬਣਾਇਆ ਸੀ 1A ਉਹਦਾ ਪ੍ਰੋਵੀਜ਼ੋ ਹੀ ਕਿਹਨਾਂ ਜੋੜਿਆ, ਉਹਨਾਂ ਨੇ ਕਿਹਾ ਪ੍ਰੋਵਾਈਡਡ ਦੈਟ ਦ ਸਟੇਟ ਆਫ ਪੰਜਾਬ ਸ਼ੈਲ ਆਲਸੋ ਹੈਵ ਦ ਪਾਵਰ ਟੂ ਆਰਡਰ ਪ੍ਰੋਵਾਈਡ ਫੋਰ ਰੈਗੂਲੇਟਿੰਗ ਔਰ ਪ੍ਰੋਹਿਬਿਟਿੰਗ ਦ ਪ੍ਰੋਡਕਸ਼ਨ ਸਪਲਾਈ
ਉਹਨਾਂ ਨੇ ਇਹਦੇ ਚ ਪਾਵਰ ਹੋਰ ਲੈ ਲਈ ਸੀ। ਪੰਜਾਬ ਸਰਕਾਰ ਨੇ ਵੀ ਕਿਹਾ ਸੀ ਕਰ ਸਕਦੇ ਆ ਤੇ ਪ੍ਰੋਫਿਟਿੰਗ ਆਫ ਦਾ ਪ੍ਰੋਡਕਸ਼ਨ ਵੀ ਕਰ ਸਕਦੇ ਨੇ। ਮੇਰੇ ਮਨ ਦੇ ਵਿੱਚ ਇਹਨੂੰ ਸਵਾਲ ਲੈ ਕੇ ਉੱਠ ਰਿਹਾ, ਮੈਨੂੰ ਪਤਾ ਨਹੀਂ ਕਿਸ ਇਰਾਦੇ ਨਾਲ ਹੋਇਆ, ਪਰੰਤੂ ਹਰਿਆਣਾ ਦਾ ਮੈਂ ਇੱਕ ਅਨੁਭਵ ਤੁਹਾਨੂੰ ਕਹਿਣਾ ਚਾਹੁੰਦਾ, ਸਰਕਾਰਾਂ ਜਿਹੜੀ ਡਾਇਵਰਸੀਫਿਕੇਸ਼ਨ ਆਫ ਕ੍ਰੋਪ ਦੀ ਗੱਲ ਕਰ ਰਹੀਆਂ ਨੇ, ਉਹਦੇ ਸੰਦਰਭ ਦੇ ਵਿੱਚ ਬਣਦੀ ਉਹ ਗੱਲ। ਪਿਛਲੇ ਜਦੋਂ ਝੋਨਾ ਲਾਇਆ ਜਾ ਰਿਹਾ ਸੀ ਪੰਜਾਬ ਹਰਿਆਣਾ ਦੇ ਵਿੱਚ, ਹਰਿਆਣਾ ਸਰਕਾਰ ਨੇ ਕਹਿਤਾ ਸੀ ਜੇ ਤੁਸੀਂ ਇੰਨੇ ਏਰੀਏ ਦੇ ਵਿੱਚ ਝੋਨਾ ਲਾਓਗੇ ਤਾਂ ਰੋਕਣ ਦੀ ਗੱਲ ਪ੍ਰੋਹਿਟ ਕੀਤਾ ਸੀ ਉਹਨਾਂ ਨੂੰ, ਕਿਉਂਕਿ ਡਾਇਵਰਸੀਫਿਕੇਸ਼ਨ ਚਾਹੀਦੀ ਹੈ। ਰਤੀਏ ਦੇ ਏਰੀਏ ਦੇ ਵਿੱਚ ਕਿਸਾਨਾਂ ਨੇ ਲੜਾਈ ਲੜ ਕੇ ਸਰਕਾਰ ਤੋਂ ਫੈਸਲਾ ਵਾਪਸ ਕਰਾਇਆ ਸੀ। ਕਦੇ ਸਰਕਾਰਾਂ ਇਸ ਤਰ੍ਹਾਂ ਦੇ ਆਰਡਰ ਨੂੰ, ਇਸ ਤਰ੍ਹਾਂ ਦੇ ਪ੍ਰੋਵੀਜ਼ਨ ਨੂੰ ਇਸ ਤਰ੍ਹਾਂ ਇਸਤੇਮਾਲ ਨਾ ਕਰਨ, ਇੱਕ ਮੇਰੇ ਮਨ ਦੇ ਵਿੱਚ ਇਹ ਵੀ ਸ਼ੰਕਾ ਉੱਠਦੀ ਹੈ। ਇਸ ਕਰਕੇ ਮੈਂ ਕਿਹਾ ਕਿ ਜਦੋਂ ਕਾਨੂੰਨ ਬਣਦੇ ਨੇ, ਕਾਨੂੰਨ ਦੇ ਇੱਕ ਇੱਕ ਅੱਖਰ ਨੂੰ ਗੌਰ ਨਾਲ ਪੜ੍ਹ ਕੇ ਉਸੇ ਹਿਸਾਬ ਨਾਲ ਇਹਦੀ ਆਲੋਚਨਾ ਤੇ ਇਹਦੀ ਸਮਾਲੋਚਨਾ ਤੇ ਉਹਦਾ ਸਮਰਥਨ ਕਰਨਾ ਚਾਹੀਦਾ। ਜਿਹੜੇ ਕਿਸਾਨ ਜਥੇਬੰਦੀਆਂ ਨੇ, ਇਹ ਭਾਰ ਉਹਨਾਂ ਤੇ ਨਹੀਂ ਹੋ ਸਕਦਾ ਇਕੱਲਾ, ਉਹ ਲੜਾਈਆਂ ਲੜ ਸਕਦੀਆਂ ਨੇ, ਉਹ ਕਿਸਾਨ ਹਿੱਤ ਦੀਆਂ ਵੱਡੀਆਂ ਗੱਲਾਂ ਕਰ ਸਕਦੀਆਂ ਨੇ। ਪਰ ਜਿਵੇਂ ਕਿਸ਼ਨ ਪਟਨਾਇਕ ਨੇ ਕਦੇ ਕਿਹਾ ਕਿ ਵੀ ਕਿਸਾਨ ਜਥੇਬੰਦੀਆਂ ਤੁਸੀਂ ਉਮੀਦ ਕਰੋ ਕਿ ਕਾਨੂੰਨ ਦੇ ਇਫ ਐਂਡ ਬਟ ਦੀ ਹਿਸਾਬ ਰੱਖਣਗੇ, ਇਹ ਸ਼ਾਇਦ ਉਹ ਨਾ ਰੱਖ ਸਕਣ। ਪਰੰਤੂ ਜੇ ਜਿਹੜੇ ਪੈਨਲਿਸਟ ਨੇ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਜਿਹੜੇ ਕਾਨੂੰਨ ਲਿਖਦੇ ਨੇ, ਜਿਹੜੇ ਅਰਥਸ਼ਾਸਤਰੀ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਇਹਦੀ ਦੂਰ ਤੱਕ ਸੰਭਾਵਨਾਵਾਂ ਕੀ ਹੋ ਸਕਦੀਆਂ ਨੇ ਤੇ ਉਹਦੇ ਖਤਰੇ ਕੀ ਹੋ ਸਕਦੇ ਨੇ, ਉਹਨਾਂ ਨੂੰ ਵੀ ਚਿੰਨਿਤ ਕਰਨ, ਤਾਂ ਕਿ ਕਿਸਾਨ ਜਥੇਬੰਦੀਆਂ ਵੀ ਇਹ ਤੋਂ ਸੁਚੇਤ ਹੋ ਕੇ ਲੜਾਈ ਨੂੰ ਹੋਰ ਤੇਜ਼ ਕਰ ਸਕਣ। ਤੇ ਮੈਨੂੰ ਲੱਗਦਾ ਪੰਜਾਬ ਦੀ ਕਿਸਾਨ ਜਥੇਬੰਦੀਆਂ ਜਿਹੜੀ ਲੜਾਈ ਲੜੀ ਹੈ ਉਹ ਅੱਗੇ ਜਾਏਗੀ, ਉਹ ਕੇਂਦਰ ਸਰਕਾਰ ਨੂੰ ਵੀ ਮਜ਼ਬੂਤ ਕਰੇਗੀ, ਮਜ਼ਬੂਰ ਕਰੇਗੀ, ਤੇ ਉਹ ਪੰਜਾਬ ਸਰਕਾਰ ਨੂੰ ਵੀ ਤੇ ਹੋਰ ਰਾਜ ਸਰਕਾਰਾਂ ਨੂੰ ਵੀ ਮਜ਼ਬੂਰ ਕਰਨਗੀਆਂ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਇਸ ਤੋਂ ਵਧੀਆ ਕਾਨੂੰਨ ਬਣਾਏ ਜਾ ਸਕਣ। ਠੀਕ ਠੀਕ ਹੈ ਗੁਰਦਾਰਾ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਜਗਮੋਹਨ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ, ਡਾਕਟਰ ਗਿਆਨ ਸਿੰਘ ਤੁਹਾਡਾ ਬਹੁਤ ਧੰਨਵਾਦ। ਅਸੀਂ ਤਿੰਨਾਂ ਪੈਨਲਿਸਟ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਬਹੁਤ ਹੀ ਸੌਖੇ ਸ਼ਬਦਾਂ ਵਿੱਚ ਤੁਹਾਨੂੰ ਸਾਨੂੰ ਸਭ ਕੁਝ ਸਮਝਾਇਆ। ਇਸ ਡਿਬੇਟ ਦੇ ਵਿੱਚ ਤੁਹਾਨੂੰ ਸਮਝ ਆ ਗਿਆ ਹੋਵੇਗਾ ਕੌਣ ਕੀ ਖੱਟੇਗਾ, ਪਰ ਜਿਹੜੀ ਇਫ ਬਟਸ ਦੀ ਗੱਲ ਹੋ ਰਹੀ ਹੈ ਉਹ ਇਫ ਬਟਸ ਜੇ ਅਸੀਂ ਨਹੀਂ ਉਹਨਾਂ 'ਤੇ ਚਰਚਾ ਕਰਾਂਗੇ ਸ਼ਾਇਦ ਅਸੀਂ ਵੀ ਨਾਇਨਸਾਫੀ ਕਰ ਜਾਵਾਂਗੇ। ਕਿਸਾਨ ਅੰਦੋਲਨ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕਿਆ ਅਤੇ ਹੁਣ ਸਰਕਾਰਾਂ ਨੂੰ ਸੋਚਣਾ ਪਵੇਗਾ, ਸੂਬੇ ਦੀ ਵੀ ਨੂੰ ਅਤੇ ਕੇਂਦਰ ਸਰਕਾਰਾਂ ਨੂੰ ਵੀ, ਸਾਰੀਆਂ ਸਰਕਾਰਾਂ ਨੂੰ ਸੋਚਣਾ ਪਵੇਗਾ। ਇਹ ਅੰਦੋਲਨ ਇਕੱਲਾ ਪੰਜਾਬ ਦਾ ਨਹੀਂ ਹੈਗਾ ਗਾ, ਦੇਸ਼ ਦੇ ਵੱਖ ਵੱਖ ਹਿੱਸਿਆਂ ਵਿੱਚ ਅੰਦੋਲਨ ਹੈ, ਕਿਤੇ ਹੌਲੀ ਹੈ ਕਿਤੇ ਤੇਜ਼ ਹੈ, ਤਕਰੀਬਨ 20 ਸੂਬਿਆਂ ਦੇ ਵਿੱਚ ਇਹ ਅੰਦੋਲਨ ਚੱਲ ਰਿਹਾ ਅਤੇ ਉੱਥੋਂ ਸਭ ਕੁਝ ਜਦੋਂ ਮਿਲੇਗਾ ਉਹਨੂੰ ਸਮਅਪ ਕੀਤਾ ਜਾਵੇਗਾ, ਫਿਰ ਪਤਾ ਲੱਗ ਜਾਵੇਗਾ ਕੌਣ ਕੀ ਖੱਟੇ। ਬਹੁਤ ਧੰਨਵਾਦ।